तो देख रहे हो जस टीवी, मैं हाँ केपी सिंह। 1984 सिख नसल कुशी बारे बहुत बार चर्चावं असं कीतिया है, बहुत बार चर्चा अगे भी होंगी रहेगी, क्योंकि 33 साल हो गए इंसाफ मिलिया नहीं। जो तो इंसाफ के विचाले कोई सियासत का बयान आता, सियासी बयान आता, तो उस पर चर्चा करनी लाजमी हो जाती है। तो फिर समझने की कोशिश की जानी चाहिए कि इस बयान के असल में दर्द कितना छुपया होया, तो इस बयान के सियासत कितनी छुपी हुई है। राहुल गांधी ने एक बयान दिता, वह बयान की दिता तुहानू भी सुनावांगे, पर सवाल यही है कि दर्द 84 कितना निजी तो कितना सियासी। टू द पॉइंट में तो अंदाज है कि बहस किन्ना पॉइंट्स करके, किन्ना बिंदुओं करके करनी पै रही है, बहस इस करके करनी पै रही है। 1984 सिख नसल कुशी ते राहुल गांधी ने एक बड़ा बयान दिता है, यूनिवर्सिटी ऑफ कैलीफोर्निया बर्कले में राहुल गांधी बोले है। तो न्याय की लड़ाई में उन्होंने कहा कि मैं 100% सिखा के नाल है, तो नाल ही उन्होंने कहा कि जस्टिस लई मैं हर मदद लई भी तैयार हाँ। राहुल गांधी कहते हैं क्योंकि यूनिवर्सिटी के बाहर 1984 नसल कुशी के पीड़ित मुजहरा भी कर रहे सन, तो इस दे बाबत उन्होंने अंदर सवाल जवाब हो रहे थे। तो राहुल गांधी कहते की है, पहले तुम्हें पूरा बयान सुनाने। I was 14 years old and I was in my geography class and I got a phone call in school that I should come home, and I went home and my grandmother had been shot 32 times. But what many people don't know was that the people who shot my grandmother, her bodyguards, were my friends, and I used to play badminton with them. So on one day, I saw my grandmother shot, and I saw my friends shot. I understand what violence does. And it doesn't matter against who it's done. As I said in my speech, violence against anybody is wrong, and I condemn it. And I fully support any action that is taken against anybody who's carried out violence. In fact, I'm with them in their quest for justice, 100%. Look, you know, it's quite a strange world, because my grandmother absolutely loved Sikhs. And I remember in 1977, when my grandmother lost the election, the only people around in our house were Sikhs. And I absolutely love the community. That's just the truth. And if there is anything I can do to help them get justice, I'm the first person who will do it. I sat in a room one day and a Sikh gentleman came in, and he was a Congress MLA. And he sat down and he said to me, "You know, Mr. Gandhi, I can't believe I'm sitting in the same room with you." This was some time back. So I said, "Why?" He said, "You know, because 15 years ago, if I'd walked into this room with you, I'd have killed you." Political currents shape people in strange ways. They release anger, they make people hate each other. But the only way forward, the guy hugged me after that. The only way forward is to go to the person who's angry with you, talk to him, and understand what it is that is bothering him. That's the only way forward. There's no other way forward. Because if you carry out violence against somebody, it doesn't end there. It will always be a cycle. It'll go back and forth, back and forth, back and forth, back and forth, and won't help anybody.
राहुल गांधी के बयान तुसी सुने है किस तरीके उन्होंने ये सारिया चीज़ा कही है कि इस समझने की जरूरत हैगी पर इस विचाले सवाल जिहड़ा इस बहस के पूछा जाना है सवाल यह है राहुल गांधी का 84 का दर्द नसलकुशी पीड़ितों लिए इस दर्द के की मायने है क्या सवाल उन्होंने पीड़ितों लिए है क्या जिहड़े पीड़ित बार बार पूछ रहे अदालतों के जिहड़े अदालतों दली जा जाके मत्थे रगड़ रहे हैं पूछ रहे हैं सानू इंसाफ कदों मिलेगा उन्होंने इस दर्द के की मायने है उन्होंने असं चर्चा करनी उन्होंने बहस करनी है खास मैं साड़ा मौजूद है कि उन्होंने तारफ करा दिए गुरतेज सिंह फॉर्मर IAS ने सिख स्कॉलर ने चंगी तरह इस सारी सियासत को समझते हैं क्या तो अमृतसर की कुछ होया तो दिल्ली में की कुछ होया पंजाब की कुछ होया गुरतेज सिंह समझने की कोशिश करेंगे गुरतेज सिंह बहुत स्वागत करते हैं मनजीत सिंह राय BJP नुमाइंदगी करते मनजीत सिंह राय थोड़ा बहुत स्वागत है मनप्रीत सिंह संधु कांग्रेस की नुमाइंदगी करते हैं मनप्रीत संधु थोड़ा बहुत स्वागत है हरजोत सिंह बैंस आम आदमी पार्टी की नुमाइंदगी करते हरजोत सिंह बैंस थोड़ा बहुत स्वागत है अमरिंदर सिंह श्रोमणी अकाली दल की नुमाइंदगी करते अमरिंदर सिंह थोड़ा बहुत स्वागत है मनजीत सिंह राय वैसे सब तो पहली प्रतिक्रिया थोड़े तो बनती है राहुल गांधी के इस बयान से थोड़े लिए मतलब है कि KP जी मैं समझदा कि जिहड़ा राहुल दा ये बयान है केवल कड़ियाली आंसू ने और दर्द जिहड़ा ये कांग्रेस के या उन्हां लोगों के जिन्होंने दर्द दिते आ कोई इस तरह के शब्दों का कोई मायने नहीं सिर्फ तालियां बटोरन वास्ते नहीं मनजीत सिंह राय जो बोलन जगदीश टाइटलर और सज्जन कुमार बुकल च पाया हो दूजे पासे उन्होंने भी शाबाश बहुत अच्छा है और दूजे पासे दो पासे चलते दो धारी तलवार ठीक है मनप्रीत संधु ਤੁਸੀਂ ਇਸ ਬਿਆਨ ਤੇ ਪਹਿਲਾ ਪ੍ਰਤੀਕਰਮ ਵੀ ਦੇ ਦਿਓ ਤੇ ਨਾਲ ਇਸ ਦਾ ਜਵਾਬ ਵੀ ਦੇ ਦਿਓ ਸੱਜਣ ਤੇ ਟਾਈਟਲਰ ਨੂੰ ਇੰਨਾ ਸਨਮਾਨ ਕਿਉਂ ਦੇਖੋ ਪਹਿਲਾਂ ਤਾਂ ਮੈਂ ਉਹਨਾਂ ਦੇ ਰਾਹੁਲ ਜੀ ਦੇ ਇਸ ਬਿਆਨ ਦੀ ਮੈਂ ਸ਼ਲਾਘਾ ਕਰਦਾ ਕਿ ਉਹਨਾਂ ਨੇ ਆਪਣੀ ਸੈਂਸਿਟੀਵਿਟੀ ਜਿਹੜੀ ਹੈਗੀ ਆਪਣੇ ਦਿਲ ਦੀ ਗਹਿਰਾਈ 'ਚੋਂ ਦੱਸੀ ਹੈ ਸਿੱਖਾਂ ਪ੍ਰਤੀ 84 ਪ੍ਰਤੀ ਔਰ ਉਹਨਾਂ ਨੇ ਇਹ ਗੱਲ ਬੜੀ ਕਲੀਅਰ ਕੀਤੀ ਹੈ कि जे कोई इंसाफ दे विच मैं सहयोग दे सकदा तां मैं पहला बंदा होऊंगा अगे खड़ के सहयोग दूंगा ताकि इंसाफ मिले ठीक है दूसरी गल विच क्यों नहीं बोले हाँ जी जो तुसी राज कर रहे सी उदों क्यों नहीं बोले देखो 84 बारे जो भी होया 84 च बहुत गलत होया इहदे च कोई शक नहीं हैगा और मैं तुहानूं इह गल याद करवाउणा चाहुंदा KP जी कांग्रेस दी समुची लीडरशिप अलग अलग फोरम्स ते अलग अलग सरदार मनमोहन सिंह ने पार्लियामेंट दे विच खड़े होके बकायदा अपोलोजाइज किया रिग्रेट किया 84 नूं हर तरीके दी वायलेंस मेरे सवाल का जवाब नहीं है मनप्रीत सिंह मेरा सवाल बड़ा सिंपल है क्या ਜਿਹੜਾ ਉਹਨਾਂ ਨੇ ਕਿਹਾ ਕਿ ਨਿਆਂ ਜੇ ਮਿਲਦਾ ਹੈ ਤਾਂ ਉਸ ਵਿੱਚ 100% ਮੈਂ ਯੋਗਦਾਨ ਦਵਾਂਗਾ ਮੈਂ ਪਹਿਲਾ ਬੰਦਾ ਉਹ ਮੈਨੂੰ ਉਸ ਵਾਲਾ ਜਵਾਬ ਚਾਹੀਦਾ ਉਦੋਂ ਕਿਉਂ ਨਹੀਂ ਬੋਲੇ ਮੈਂ ਦੱਸ ਰਿਹਾ ਤੁਹਾਨੂੰ ਇਟ ਇਜ਼ ਅ ਜੁਡੀਸ਼ੀਅਲ ਪ੍ਰੋਸੈਸ ਸੁਣੋ ਹੁਣ ਮੇਰੀ ਗੱਲ ਧਿਆਨ ਨਾਲ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਹੋ ਸਕਦੀ 84 ਤੋਂ ਬਾਅਦ ਚਲੋ 1 ਮਿੰਟ ਲਈ ਤੁਸੀਂ ਮੰਨ ਲਓ ਕਿ ਕੋਈ ਰੁਕਾਵਟ ਹੋਗੀ ਤੁਸੀਂ ਸਮਝ ਲਓ ਜਿਵੇਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਮੈਂ ਕੋਈ ਇਲਜ਼ਾਮ ਨਹੀਂ ਲਗਾ ਰਿਹਾ ਨਹੀਂ ਨਹੀਂ ਤੁਸੀਂ ਕਹਿ ਰਹੇ ਹੋ ਵੀ ਕਿਉਂ ਨਹੀਂ ਹੋਇਆ ਕਿਉਂ ਇਨਸਾਫ ਨਹੀਂ ਮਿਲਿਆ 84 ਤੋਂ ਬਾਅਦ ਦੋ ਸਰਕਾਰਾਂ BJP ਅਕਾਲੀ ਦਲ ਦੀਆਂ ਆ ਚੁੱਕੀਆਂ ਨੇ ਮੈਂ ਉਹਨਾਂ ਤੇ ਆ ਜਾਊਂਗਾ ਮਨਪ੍ਰੀਤ ਸੰਧੂ ਤੁਸੀਂ ਪੁੱਛਣਾ ਚਾਹੁੰਦੇ ਹੋ ਪਹਿਲਾਂ ਮੈਂ ਪੁੱਛੂਗਾ ਉਹਨਾਂ ਨੂੰ ਮੈਂ ਪੁੱਛੂਗਾ ਮਨਪ੍ਰੀਤ ਸੰਧੂ ਮੇਰੇ ਸਵਾਲ ਦਾ ਜਵਾਬ ਤੁਸੀਂ ਹਜੇ ਕਿਉਂ ਨਹੀਂ ਦੇ ਰਹੇ ਕੀ ਦੱਸੋ ਮੈਂ ਬੜਾ ਸਿੰਪਲ ਸਵਾਲ ਕਰ ਰਿਹਾ ਤੁਸੀਂ ਕਹਿ ਰਹੇ ਹੋ ਜੁਡੀਸ਼ੀਅਲ ਸਿਸਟਮ ਦੇ ਵਿੱਚ ਇੰਟਰਫੇਰੈਂਸ ਨਹੀਂ ਕੀਤਾ ਜਾ ਤੁਸੀਂ ਇਹੀ ਕਹਿ ਰਹੇ ਹੋ ਨਾ ਠੀਕ ਹੈ ਹੁਣ ਕਰ ਸਕਦੇ ਹੋ ਹਜੇ ਵੀ ਜੁਡੀਸ਼ੀਅਲ ਸਿਸਟਮ ਲਾਗੂ ਹੈ ਨਹੀਂ ਜੁਡੀਸ਼ੀਅਲ ਹਜੇ ਵੀ ਸਾਰਾ ਅਦਾਲਤਾਂ ਵਿੱਚ ਕੇਸ ਚੱਲਦੇ ਪਏ ਆ ਜੁਡੀਸ਼ੀਅਲ ਸਿਸਟਮ ਦੇ ਵਿੱਚ ਚੱਲ ਰਿਹਾ ਹੁਣ ਉਹਨਾਂ ਨੇ ਕਿਹਾ ਨਾ ਮੈਂ 100% ਨਾਲ ਖੜਾ ਹਾਂ ਪਹਿਲਾਂ ਕਿਉਂ ਨਹੀਂ ਬੋਲੇ ਜੋ ਲੋੜ ਹੈਗੀ ਖੜਨਗੇ ਨਾਲ ਕਿਉਂ ਨਹੀਂ ਖੜਨਗੇ ਹਾਂ ਪਹਿਲਾਂ ਕਿਉਂ ਨਹੀਂ ਖੜੇ ਤੁਸੀਂ ਅੱਜ ਤੱਕ ਕਿਸੇ ਦੀ ਇੰਟਰਫੇਰੈਂਸ ਦੱਸ ਦੋ ਵੀ ਹੋਈ ਹੈ ਇੰਟਰਫੇਰੈਂਸ ਪ੍ਰੂਵ ਕਰੋ ਪਹਿਲਾਂ ਵੀ ਕੋਈ ਇੰਟਰਫੇਰੈਂਸ ਹੋਈ ਹੈ ਨਹੀਂ ਹੋਈ ਹੈ ਅੱਜ ਵੀ ਨਾਲ ਖੜਨਗੇ ਰਾਹੁਲ ਜੀ ਕੋਈ ਇੰਟਰਫੇਰੈਂਸ ਮੈਂ ਆਪਣੀ ਗੱਲ ਦੱਸਦਾ ਮੈਂ 1 ਮਿੰਟ ਮੈਂ ਜੱਟ ਸਿੱਖ ਹੈ ਪਰਸਨਲੀ ਮੈਂ ਰਾਹੁਲ ਜੀ ਨਾਲ ਮੇਰਾ ਬਹੁਤ ਜ਼ਿਆਦਾ ਇੰਟਰੈਕਸ਼ਨ ਹੋਇਆ ਐਸੀ ਕੋਈ ਕਦੇ ਗੱਲ ਸੋਚਣ 'ਚ ਵੀ ਨਹੀਂ ਆਈ ਕਿ ਕਿਸੇ ਦੇ ਪ੍ਰਤੀ ਕੋਈ ਫਰਕ ਹੋਵੇ ਪੂਰੇ ਦੇਸ਼ ਦੇ ਹਰ ਇੱਕ ਕੌਮ ਹਰ ਇੱਕ
ਧਰਮ ਦੇ ਬਾਰੇ ਉਹ ਬਹੁਤ ਇੱਜ਼ਤ ਕਰਦੇ ਨੇ, ਨਿੱਜੀ ਤੌਰ ਤੇ ਨਾਲ ਨੇ ਰਾਹੁਲ ਗਾਂਧੀ ਸਿੱਖਾਂ ਦੇ ਨਾਲ, ਬਿਲਕੁਲ ਨਾਲ ਨੇ, ਸਿਆਸੀ ਤੌਰ ਤੇ ਨਾਲ ਨੇ, ਬਿਲਕੁਲ ਨਾਲ ਨੇ। ਚਲੋ ਠੀਕ ਹੈ, ਤੁਸੀਂ ਗੱਲ ਸੁਣੋ, ਉਹਨਾਂ ਨੇ 77 ਦੇ ਵਿੱਚ ਇਹ ਗੱਲ ਕਹੀ ਕਿ 77 ਦੇ ਵਿੱਚ ਉਹਨਾਂ ਦੀ ਉਮਰ ਬੜੀ ਥੋੜੀ ਹੋਊਗੀ, ਲੇਕਿਨ ਕਦੇ ਵੀ ਬੱਚਾ ਝੂਠ ਨਹੀਂ ਬੋਲਦਾ। ਉਹਨਾਂ ਨੇ ਗੱਲ ਕਹੀ ਕਿ ਮੈਂ ਜਦ 77 'ਚ ਅਸੀਂ ਹਾਰ ਗਏ ਸੀਗੇ ਤੇ ਮੈਂ ਆਪਣੀ ਦਾਦੀ ਮਾਂ ਦੇ ਕੋਲ ਸਿਰਫ ਸਿੱਖਾਂ ਨੂੰ ਜ਼ਿਆਦਾ ਦੇਖਿਆ। ਦੇਖੋ, ਸਿੱਖ ਰੈਕਗਨਾਈਜ਼ ਹੋ ਜਾਂਦੇ ਨੇ, ਪਛਾਣ ਆ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ 84 ਦੇ ਵਿੱਚ ਸਿੱਖ ਬੋਡੀਗਾਰਡ ਸੀਗੇ, ਉਹਨਾਂ ਤੇ ਭਰੋਸਾ ਸੀਗਾ, ਨਾਲ ਰੱਖੇ ਗਏ। ਸਿੱਖ ਆਰਮੀ ਚੀਫ, ਇਫ ਆਈ ਐਮ ਨੋਟ ਰੋਂਗ, ਪਹਿਲਾ ਸਿੱਖ ਆਰਮੀ ਚੀਫ ਕਾਂਗਰਸ ਸਰਕਾਰ 'ਚ ਆਇਆ, ਪਹਿਲਾ ਸਿੱਖ ਪ੍ਰਾਈਮ ਮਿਨਿਸਟਰ ਕਾਂਗਰਸ ਦੀ ਦੇਣ ਹੈ। ਆਪਾਂ ਕਿਵੇਂ ਸ਼ੱਕ ਕਰ ਸਕਦੇ ਹਾਂ ਕਾਂਗਰਸ ਤੇ? ਕਾਂਗਰਸ ਤੇ ਸ਼ੱਕ ਕਰੀਏ ਕਿ ਰਾਹੁਲ ਗਾਂਧੀ ਤੇ ਸ਼ੱਕ? ਮੈਂ ਕਹਿੰਦਾ ਕਿਸੇ ਤੇ ਵੀ ਨਹੀਂ, ਕਿਸੇ ਤੇ ਵੀ ਨਾ ਕਰੀਏ। ਚਲੋ ਠੀਕ ਹੈ, ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਬਾਕੀ ਮਹਿਮਾਨਾਂ ਕੋਲ ਵੀ ਸਵਾਲ ਲੈਣੇ ਹੈ ਕਿ ਇਹ ਸਿਰਫ ਦੋ ਵੱਡੀਆਂ ਪਾਰਟੀਆਂ ਕੋਲ ਸਵਾਲ ਲਿੱਤੇ ਹੈ ਕਿ ਦਰਜ 84 ਕਿੰਨਾ ਨਿੱਜੀ ਤੇ ਕਿੰਨਾ ਸਿਆਸੀ? ਬ੍ਰੇਕ ਤੋਂ ਬਾਅਦ ਵੀ ਪੁੱਛਾਂਗੇ ਸਵਾਲ ਜ਼ਰੂਰ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ ਦੇ ਵਿੱਚ ਬਿਆਨ ਦਿੱਤਾ ਹੈਗਾ, ਉੱਥੇ ਉਹਨਾਂ ਤੋਂ ਸਵਾਲ ਕੀਤਾ ਗਿਆ ਸੀ, ਉਸ 'ਤੇ ਅਸੀਂ ਚਰਚਾ ਕਰ ਰਹੇ ਹਾਂ, ਉਸ 'ਤੇ ਬਹਿਸ ਕਰ ਰਹੇ ਹਾਂ। ਇਸ 'ਤੇ ਪੋਲੀਟੀਕਲ ਪਾਰਟੀਆਂ ਕੀ ਕਹਿੰਦੇ, ਉਹ ਬਿਆਨ ਵੀ ਤੁਹਾਨੂੰ ਸੁਣਾਵਾਂਗੇ, ਪਰ ਸਵਾਲ ਇਹੀ ਹੈ, ਰਾਹੁਲ ਗਾਂਧੀ ਦਾ 84 ਦਰਦ ਨਸਲਕੁਸ਼ੀ ਪੀੜਤਾਂ ਲਈ ਇਸ ਦਰਦ 'ਤੇ ਕੀ ਮਾਇਨੇ ਹੈ? ਕੀ ਹੈ ਗੁਰਤੇਜ ਸਿੰਘ ਜੀ, ਤੁਹਾਡੀ ਟਿੱਪਣੀ? ਮੈਨੂੰ ਇਹ ਜਾਪਦਾ ਹੈ ਕਿ ਰਾਹੁਲ ਗਾਂਧੀ ਇਸ ਵੇਲੇ ਆਪਣੀ ਇੱਕ ਬਿਨਾਈਨ ਛਵੀ ਪ੍ਰੋਜੈਕਟ ਕਰਨਾ ਚਾਹ ਰਹੇ ਹੈ, ਜਿਹੜੀ ਕਿ ਹਰ ਇੱਕ ਇਮੇਜ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ, ਜਿਹੜੀ ਕਿ ਹਰ ਸਿਆਸਤਦਾਨ ਨੂੰ ਹਰ ਵਕਤ ਕਰਦੇ ਰਹਿਣਾ ਚਾਹੀਦਾ, ਇਹ 'ਚ ਕੋਈ ਇਤਰਾਜ਼ ਵਾਲੀ ਗੱਲ ਨਹੀਂ। ਇਹ ਬਿਆਨ ਸਿਆਸੀ ਹੈ ਸਾਰਾ? ਇਹ ਬਿਲਕੁਲ ਸਾਰਾ ਸਿਆਸੀ ਹੈ, ਨਿੱਜੀ ਹੈ ਨਹੀਂ। ਇਹਦੇ ਵਿੱਚ ਕੋਈ ਦਰਦ ਨਹੀਂ ਕਿਸੇ ਦੇ ਵਾਸਤੇ, ਔਰ ਕੋਈ ਇਹਦੇ ਵਿੱਚ ਰਿਫਲੈਕਸ਼ਨ ਨਹੀਂ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤਾਂ ਸਭ ਤੋਂ ਪਹਿਲਾਂ ਇਹ ਇਨਸ਼ੋਰ ਕੀਤਾ ਜਾਂਦਾ ਕਿ ਸਿੱਖਾਂ ਦੇ ਨਾਲ ਜਸਟਿਸ ਹੋਈ ਹੈ। ਪਿਛਲੇ 10 ਸਾਲਾਂ ਦੇ ਵਿੱਚ ਘੱਟੋ ਘੱਟ ਇਹਨਾਂ ਦੀ ਪਾਰਟੀ ਰਾਜ ਕਰ ਰਹੀ ਸੀ ਹਿੰਦੁਸਤਾਨ ਦੇ ਵਿੱਚ, ਉਸ ਵੇਲੇ ਕਮ ਸੇ ਕਮ ਜਿਹੜੇ ਕੇਸਿਸ ਚੱਲ ਰਹੇ ਸਨ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਰਸੂ ਕੀਤਾ ਜਾਂਦਾ। ਇਹ ਬਿਲਕੁਲ ਗਲਤ ਹੈ ਕਿ ਕਾਨੂੰਨੀ ਪ੍ਰਕਿਰਿਆ, ਹੁਣ ਦੇਖੋ ਕਾਨੂੰਨੀ ਪ੍ਰਕਿਰਿਆ ਵੀ ਅਜੀਬ ਕਿਸਮ ਦੀ ਹੈ ਕਿ ਇੰਦਰਾ ਗਾਂਧੀ ਮਾਰੀ ਗਈ, ਉਸੇ ਵੇਲੇ ਉਹ FIR ਦਰਜ ਹੋ ਗਈ। ਦੂਸਰੇ ਪਾਸੇ ਬੇਅੰਤ ਸਿੰਘ ਮਾਰਿਆ ਗਿਆ, ਉਸਦਾ ਕੋਈ ਅਜੇ ਤੱਕ ਕੋਈ FIR ਨਹੀਂ ਅਤੇ ਕੋਈ ਉਸਦਾ ਮੁਕੱਦਮਾ ਨਹੀਂ ਚੱਲਿਆ, ਕੋਈ ਉਸਦੇ ਉੱਤੇ ਗੱਲਬਾਤ ਨਹੀਂ ਹੋਈ। ਜਾਨਾਂ ਤਾਂ ਦੋਨੋਂ ਹੀ ਕੀਮਤੀ ਸਨ, ਉੱਥੇ ਮਰੇ ਨੇ ਇੱਕ ਘੰਟੇ ਦੇ ਅੰਦਰ ਅੰਦਰ, ਅੱਧੇ ਘੰਟੇ ਦੇ ਅੰਦਰ ਅੰਦਰ ਦੋਨੋਂ। ਲੇਕਿਨ ਜਿਹੜਾ ਇਹ ਹੁਣ ਰਾਹੁਲ ਗਾਂਧੀ ਕਹਿ ਰਹੇ ਹੈ, ਰਾਜੀਵ ਗਾਂਧੀ ਨੇ ਖਾਸ ਤੌਰ ਦੇ ਉੱਤੇ ਹਰ ਵਾਰ ਇਹ ਇਨਸ਼ੋਰ ਕੀਤਾ ਕਿ ਸਿੱਖਾਂ ਨੂੰ ਜਸਟਿਸ ਨਾ ਮਿਲੇ। ਰਾਜੀਵ ਗਾਂਧੀ ਇਹਨਾਂ ਦੇ ਪਿਤਾ ਜੀ ਨੇ, ਇਹਨਾਂ ਦਾ ਕੋਈ ਕਸੂਰ ਨਹੀਂ ਮੈਂ ਮੰਨਦਾ, ਲੇਕਿਨ ਉਹਨਾਂ ਨੇ ਇਹ ਇਨਸ਼ੋਰ ਕੀਤਾ ਕਿ ਕੋਈ ਇਹਨਾਂ ਨੂੰ ਜਸਟਿਸ ਨਾ ਮਿਲੇ। ਉਹਨਾਂ ਨੇ ਇੱਥੋਂ ਤੱਕ ਕਿ ਜੋ ਰਾਹਤ ਸਮੱਗਰੀ ਆਈ ਬਾਹਰੋਂ 1984 ਦੇ ਵਿੱਚ, ਉਹ ਵੀ ਸਿੱਖਾਂ ਤੱਕ ਪਹੁੰਚਣ ਨਹੀਂ ਦਿੱਤੀ। ਉਸ ਵੇਲੇ ਵਿੰਟਰ ਬੜੀ ਸਵੇਰ ਸੀ ਔਰ ਕਾਫੀ ਠੰਡ ਸੀ, ਲੇਕਿਨ ਉਹ ਕੰਬਲ ਵਗੈਰਾ ਵੀ ਪਹੁੰਚਣ ਨਹੀਂ ਦਿੱਤੇ। ਉਹਨਾਂ ਨੇ ਜਿਹੜੀਆਂ ਫਸਟ ਇੰਸਟਾਂਸ ਰਿਪੋਰਟਸ ਹੋਣ ਦਾਖਲ ਹੋਣੀਆਂ ਸਨ ਉਹ ਨਹੀਂ ਹੋਣ ਦਿੱਤੀਆਂ, ਸਮੂਹਕ ਰਿਪੋਰਟਸ ਬਣਵਾਈਆਂ। ਮੈਨੂੰ ਇੱਥੋਂ ਤੱਕ ਪਤਾ ਹੈ, ਇੱਕ ਟੇਪ ਮੈਨੂੰ CBI ਦੇ ਕਿਸੇ ਸੀਨੀਅਰ ਆਫਿਸਰ ਨੇ, ਜਿਹੜਾ ਮੇਰਾ ਦੋਸਤ ਸੀ, ਡਿਪਟੀ ਡਾਇਰੈਕਟਰ ਸੀ ਉਸ ਵੇਲੇ, ਉਸਨੇ ਦੱਸਿਆ ਕਿ ਇੱਕ ਟੇਪ ਦੇ ਉੱਤੇ ਜਿਹੜੀ ਮੈਂ ਸੁਣੀ ਹੈ, ਰਿਕਵਰ ਕੀਤੀ ਹੈ ਬੰਬੇ ਕਿਸੇ ਦੇ ਲੋਕਰ ਦੇ ਵਿੱਚੋਂ, ਉਸ ਦੇ ਵਿੱਚ ਰਾਜੀਵ ਗਾਂਧੀ ਨੇ ਆਰਡਰ ਦਿੱਤਾ ਹੈ ਕਿ ਸਿੱਖਾਂ ਨੂੰ ਮਾਰੋ। ਔਰ ਮੈਂ ਇਹ ਨਹੀਂ ਸਮਝਦਾ ਕਿ ਜੇ ਕੋਈ ਸਿੱਖਾਂ ਨੂੰ ਸਿੱਖਾਂ ਦਾ ਕਤਲੇਆਮ ਰੋਕਣਾ ਚਾਹੁੰਦਾ ਉਸ ਵੇਲੇ, ਤਾਂ ਉਹ ਰੋਕ ਨਹੀਂ ਸੀ ਸਕਦਾ। ਇੱਕ ਥਾਣੇਦਾਰ ਰੋਕ ਸਕਦਾ ਸੀ, ਇੱਕ SP ਰੋਕ ਸਕਦਾ ਸੀ। ਆ ਹੁਣ ਤੁਸੀਂ ਪੰਚਕੂਲਾ ਦੇ ਵਿੱਚ ਦੇਖਿਆ ਕੀ ਹੋਇਆ, ਜਿਸ ਵੇਲੇ ਰੋਕਣ 'ਤੇ ਆਈ ਸਰਕਾਰ ਰੁਕ ਗਿਆ, ਲੇਕਿਨ ਜਿਸ ਵੇਲੇ ਸਰਕਾਰ ਉਹਨੂੰ ਇਨਕਰੇਜ ਕਰਨਾ ਚਾਹੁੰਦੀ ਸੀ ਇਨਕਰੇਜ ਕੀਤਾ ਗਿਆ। ਅਸੀਂ ਇਹਨੂੰ ਬਿਲਕੁਲ ਨਹੀਂ ਭੁੱਲ ਸਕਦੇ। ਇਹ ਦੇਖੋ ਦਰਬਾਰ ਸਾਹਿਬ ਦੇ ਉੱਤੇ ਜਿਸਨੇ ਹਮਲਾ ਕੀਤਾ, ਜਿਸਨੇ ਹਰ ਜਗ੍ਹਾ ਦੇ ਉੱਤੇ ਸਿੱਖਾਂ ਦੀ ਪੱਤ ਰੋਲੀ ਆ, ਔਰ ਥਾਂ ਥਾਂ ਦੇ ਉੱਤੇ ਉਹ ਡੈਂਸਿਟੀ ਕਵੇ ਕਿ ਜੀ ਅਸੀਂ ਇਹਨਾਂ ਦੇ ਹਮਦਰਦਾਂ, ਤਾਂ ਗੱਲ ਥੋੜ੍ਹੀ ਜਿਹੀ ਅਜੀਬ ਜਿਹੀ ਲੱਗਦੀ। ਹਰਜੋਤ ਸਿੰਘ ਬੈਂਸ, ਜੇ ਇੱਕ ਫਰਾਕ ਦਿਲੀ ਨਾਲ ਇੱਕ ਲੀਡਰ ਇਹ ਗੱਲ ਕਹਿ ਰਿਹਾ, ਮੰਨ ਰਿਹਾ, ਤੁਸੀਂ ਮੰਨਣ ਨੂੰ ਕਿਉਂ ਨਹੀਂ ਤਿਆਰ? ਮਗਰਮੱਛ ਤੇ ਹੰਝੂ ਕਿਉਂ ਕਹਿ ਰਹੇ ਹੋ ਤੁਸੀਂ? ਦੇਖੋ ਜੀ, ਉਹਦੇ ਵਿੱਚ ਨਾ ਕੋਈ ਵੀ ਸਟੇਟਮੈਂਟ ਨੂੰ ਆਪਾਂ ਅਕਸਰ ਇੱਕ ਕਹਿੰਦੇ ਆ ਕਿ ਵੀ ਹੈਵ ਟੂ ਵਾਕ ਦਾ ਟਾਕ, ਕਿ ਜੋ ਅਸੀਂ ਕਹਿੰਦੇ ਉਹ ਕਰਕੇ ਦਿਖਾਉਣਾ ਚਾਹੁੰਦਾ। ਅਗਰ ਮੈਂ ਐਗਜੈਕਟਲੀ
राहुल गांधी जी दे वर्ड्स नू चक्का कहंदे अगर मैं कुछ कर सकता होया आई वुड बी द फर्स्ट वन टू डू सो एंड एक्शन शुड बी टेकन इट मे बी एनी वन उन्हां दे वर्ड्स है ये मेरे नहीं है ये उन्हां दे वर्ड्स है हुण सब तो पहली मांग है कि जिहड़े प्राइम अक्यूज्ड है जगदीश टाइटलर सज्जन कुमार कमलनाथ जो सिटिंग एमपी है दे आर बिग सीनियर कांग्रेस लीडर्स अनटिल एंड अनलेस उन्हां नू एक्सपेल करदे है अगर वाकई उन्हां दे दर्द है अगर सच्चे जज्बात है अगर उन्होंने सच्चे हंजू है अगर उन्होंने निजी पीड़ है तो उन्होंने एक्सपेल करें। फुलका साहब ने जो ट्वीट किया तुसी उससे बिल्कुल सहमत है। दूजी गल इहदे च मैं एक होर चीज ऐड करना चाहूंगा जो संधू साहब ने कहा यह जुडिशियल प्रोसेस है गलत है जी मिसगाइड किया जा रहा जुडिशरी तो उन्होंने इनक्वायरिया पहुंचिया नहीं गई इनक्वायरी नहीं हो रही हिमाचल पंजाब एंड यूटी दे विच 10 साल दा पेंडिंग कोई एक भी केस नहीं हैगा कि जिहड़ा 10 साल तो पुराना होवे चार स्टेटां ने रिकवर कर लिया दिल्ली दे विच कुछ सिर्फ 0.1% केसेस रह गए ते इत्थे 33 साल च असी इन्वेस्टिगेशन ही नहीं तीन वारी कोर्ट ने रिजेक्ट करता सीबीआई दी रिपोर्ट नु फिर उनु क्लीन चिट चाहिए जांदे आ। चलो ठीक है अमरिंदर सिंह देखो मैनू कुछ उहनां दी गल दे विच सच्चाई भी नजर आ रही है उन्होंने कहा आई हैव सीन वायलेंस उन्होंने गेट दे अपने घर दे गेट दे अंदर अंदर वाली वायलेंस बारे कहा गेट दे बाहर हजारां सिख बेदोशे कतल हो गए नसलकुशी हो गई उहदे बारे नहीं उह बोले उहदे बारे उह चुप है वह कहिंदा मैनू गेट के अंदर की वायलेंस दिखी मैनू अपनी दादी भी मरती दिखी तो मैनू अपने दोस्त भी मरते सो कॉल्ड दोस्त जिन्होंने हुण उह दोस्त कह रहा वह मरते दिखे लेकिन वह ये नहीं कह रहा कि मेरे घर के गेट के बाहर हज़ारों की गिनती सड़कों के उपर लाशा पईआं वह नहीं उहनू दिखीआं उन्होंने बारे कोई जिक्र नहीं कर रहा वह सिर्फ एक ड्रामेबाजी कर रहा तो जे वह अज कह रहा कि मैं कंडेम करदा सब तो पहला कि अपनी दादी कंडेम करदा जिन्हें दरबार साहब ढाया कि अपने प्यो नूं कंडेम करता जिन्हें कहा बड़ा दरख्त गिरता है तो ऐसे ही लोग मरते हैं उन्हूं कंडेम करता और नहीं कंडेम करता वह सिर्फ ड्रामेबाजी कर रहा है क्योंकि उसकी जिहड़ी है इमेज क्रैश हो चुकी है कांग्रेस की ते ना ही दादी नूं गलत कह दे बिल्कुल कहे जो कहता कहे मेरी दादी कातल है जो कहता मैं कंडेम करदा वायलेंस नूं ही शुड एडमिट के मेरी दादी कातल है सिखां दी इफ ही डजंट डू दिस इज ऑल मनप्रीत सिंह क्रैश हुण जे तुसीं मैनूं टाइम दिओगे मैं 2 मिंट मैं उही सवाल जिहड़ा अमरिंदर सिंह ने चुक्या उह सवाल है मैं तुम्हें कांग्रेस लीडरशिप ने एट डिफरेंट फोरम्स एट डिफरेंट लेवल्स एंड लीडरशिप ऑफ डिफरेंट लेवल्स हैज ऑलरेडी कंडेम्ड द एंटायर 84 वेदर इट इज द रायट्स वेदर इट इज द किलिंग वेदर इट इज द ऑपरेशन ब्लू स्टार हर चीज़ नू इन टोटैलिटी कंडेम कर चुके ने जे इन्हां नू नहीं पता ਹੁਣ ਮੈਂ ਜਿਹੜੀ ਗੱਲ ਦੂਸਰੀ ਕਰਨਾ ਚਾਹੁੰਦਾ ਨਹੀਂ ਉਹਨਾਂ ਦਾ ਸਵਾਲ ਹੋਰ ਸੀ ਨਿੰਦਾ ਕਰਨ ਦੀ ਗੱਲ ਹੋਰ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਕਿੰਨੇ ਕਰਵਾਇਆ ਰਿਗਰੈਟ ਵੀ ਕਰ ਚੁੱਕੇ ਨੇ ਇੱਕ ਮਿੰਟ ਕਾਂਗਰਸ ਲੀਡਰਸ਼ਿਪ ਨੇ ਰਿਗਰੈਟ ਵੀ ਕੀਤਾ ਔਰ ਅਪੋਲੋਜਾਈਜ਼ ਵੀ ਕੀਤਾ ਸਰਦਾਰ ਮਨਮੋਹਨ ਸਿੰਘ ਜੀ ਨੇ ਪਾਰਲੀਮੈਂਟ ਖੜੇ ਹੋ ਕੇ ਕੀਤਾ ਇਟਸ ਅ ਮੈਟਰ ਆਫ ਰਿਕਾਰਡ ਦੂਸਰੀ ਗੱਲ ਜਿਹੜੀ ਮੈਂ ਹੁਣ ਗੱਲ ਕਰਨਾ ਚਾਹੁੰਦਾ ਅਕਾਲੀ ਦਲ ਵਾਲਿਆਂ ਨੂੰ ਬੜਾ ਸੌਖਾ ਇਹ ਗੱਲਾਂ ਕਰਨਾ ਲੇਕਿਨ ਕਿਆ ਅਕਾਲੀ ਦਲ ਇਸ ਗੱਲ ਦਾ ਜਵਾਬ ਦੋ ਤਿੰਨ ਗੱਲਾਂ ਮੈਂ ਪੁੱਛੂੰਗਾ ਉਹਦਾ ਜਵਾਬ ਦੇ ਦੇਣ एलके अडवाणी ने अपनी किताब च लिखिया कि इंदिरा गांधी जी करना नहीं सी चाहते असी उन्होंने प्रेशराइज किया ब्लू स्टार करने लई ये मैटर ऑफ रिकॉर्ड है दूसरी गल बीजेपी हैड पास्ड रेजोल्यूशन 1984 एंड रिक्वेस्टेड द प्राइम मिनिस्टर इंदिरा गांधी टू अटैक द गोल्डन टेंपल ठीक है जी दूसरी गल अडवाणी साहब 2008 दे विच उत्थे दरबार साहब गए उत्थे उन्होंने सरोपा पाया गया उत्थे कोई कंडेम नहीं करते अपनी पावर दे वास्ते एसजीपीसी अकाली दल जदों जी करता है ये उदों चलते ने हरसिमरत बादल ने एक मिनट भाई साहब केपी जी हरसिमरत बादल होना ने कहा है एक बंदे करके सारी बीजेपी की लीडरशिप नू ब्लेम नहीं किया जा सकता अडवाणी जी की स्टेटमेंट के उत्ते ਜਦੋਂ ਤਾਂ ਇਹਨਾਂ ਨੂੰ ਜੋ ਸੂਟ ਕਰਦਾ ਹੈ ਉਵੇਂ ਗੱਲ ਕਰ ਰਹੇ ਨੇ ਚਲੋ ਠੀਕ ਹੈ ਠੀਕ ਹੈ ਮਨਪ੍ਰੀਤ ਸੰਧੂ ਪਰ ਮੈਂ ਇੱਕ ਚੀਜ਼ ਤੁਹਾਨੂੰ ਸਾਫ਼ ਕਰ ਦਵਾਂ ਜਵਾਬ ਇਹਨਾਂ ਨੇ ਕੰਡਮ ਕੀਤਾ ਜਵਾਬ ਇਹਨਾਂ ਨੇ ਬੀਜੇਪੀ ਨੂੰ ਮਨਪ੍ਰੀਤ ਸੰਧੂ ਇਹ ਬਲੂ ਸਟਾਰ ਆਪਰੇਸ਼ਨ ਤੇ ਬਹਿਸ ਨਹੀਂ ਹੈਗੀ ਮੈਂ ਪਹਿਲਾਂ ਸਾਫ਼ ਕਰ ਦਵਾਂ ਮੈਂ ਡਬਲ ਰੋਲ ਦੀ ਗੱਲ ਕਰ ਰਿਹਾ ਨਹੀਂ ਉਹ ਠੀਕ ਹੈ ਉਹ ਠੀਕ ਉਹ ਸਵਾਲ ਕਰ ਲਾਂਗੇ ਉਹ ਸਵਾਲ ਕਰ ਲਾਂਗੇ ਇਹਨਾਂ ਤੇ ਪੋਲੀਟੀਕਲ ਪਾਰਟੀਆਂ ਬਿਆਨਬਾਜ਼ੀ ਕੀ ਕਰਦੀਆਂ ਹੈਗੀਆਂ ਤੁਹਾਨੂੰ ਉਹ ਵੀ ਸੁਣਾਉਂਦੇ ਆ ਹਰਸਿਮਰਤ ਬਾਦਲ ਦਾ ਨਾਂ ਜ਼ਿਕਰ ਕੀਤਾ ਹੈਗਾ ਹਰਸਿਮਰਤ ਬਾਦਲ ਨੇ ਕਿਹਾ ਕੀ ਹੈਗਾ ਇਸ ਪੂਰੇ ਮੁੱਦੇ ਤੇ ਕਾਂਗਰਸ ਦਾ ਪ੍ਰਤੀਕਰਮ ਕੀ ਹੈਗਾ ਨਵਜੋਤ ਸਿੰਘ ਸਿੱਧੂ ਕੀ ਕਹਿੰਦੇ ਹੈਗੇ ਆ ਉਹ ਵੀ ਤੁਹਾਨੂੰ ਬਿਆਨ ਸੁਣਾਉਂਦੇ ਆ ਉਸ ਤੋਂ ਬਾਅਦ ਬਹਿਸ ਅੱਗੇ ਵਧਾਵਾਂਗੇ
कांग्रेस पार्टी हिंदुस्तान से साफ होती जा रही है, अब देश के किसी किसी कोने में बच गई है, पार्लियामेंट में ऑपोजिशन का रोल तक नहीं अदा कर सकती। ऐसे राहुल गांधी जो अपने खुद के लीडर उनको स्वीकार नहीं करते, कैप्टन अमरिंदर सिंह बोलते थे फेल्ड लीडर है, तो ऐसे लीडर विदेश में जाके क्या बोल रहे हैं, देश में उसकी कोई सुनने को तैयार नहीं होता। और जो एक एक करके जो सबूत थे 30 साल में सारे खत्म कर दिए, जिनके ऊपर इल्जाम थे उनको इसी राहुल गांधी ने मंत्री बनाया, इनको पोस्टों से निवाजा, इनको जेड प्लस सिक्योरिटी देखी, इनकी पूरी हिफाजत करने में कोई कसर ये राहुल गांधी ने नहीं छोड़ी। एक गल बड़े ध्यान अज आप इतने सारागढ़ी के महान योधिया ने श्रद्धांजलि दी। अज तुम इस गल देखो मेरी गल मैं जो कह रहा ना बिल्कुल ठीक है, क्योंकि अज देखो इस साझा फंक्शन है सब का, सारी कौम इस करके अज इत सीमित। हर छोटी गल ते नवजोत सिंह सिद्धू वड्डा बयान दिंदे, अज चुप क्यों है मनप्रीत संधू? देखो कोई चुप नहीं है, ਇਹ ਇਟ ਇਜ਼ ਅ ਮੈਟਰ ਕਿ ਉਹ ਉੱਥੇ ਇੱਕ ਕਿਸੇ ਹੋਰ ਪ੍ਰੋਗਰਾਮ ਦੇ ਫੰਕਸ਼ਨ ਦੇ ਵਿੱਚ ਅਟੈਂਡ ਕਰ ਰਹੇ ਨੇ, ਉੱਥੇ ਉਹਨਾਂ ਨੇ ਕੀ ਪਤਾ ਹੋਰ ਕਿਸੇ ਦਾ ਬਿਆਨ ਸੁਣਿਆ ਹੀ ਨਾ ਹੋਵੇ, ਐਂਡ ਕੁਛ ਚੀਜ਼ ਨੂੰ ਕੋਈ ਮੌਕਾ ਹੁੰਦਾ ਉਸ ਚੀਜ਼ ਨੂੰ ਉਸ ਹਿਸਾਬ ਨਾਲ ਤਾਂ ਕਰਕੇ ਚੁੱਪ ਆ। ਬੋਲਣਗੇ ਜ਼ਰੂਰ ਹਾਂ, ਠੀਕ ਆ, ਚਲੋ ਅਸੀਂ ਇੰਤਜ਼ਾਰ ਕਰਾਂਗੇ। ਕਿਉਂ ਨਹੀਂ ਬੋਲਣਗੇ? ਮਨਜੀਤ ਸਿੰਘ ਰਾਏ ਜੀ, ਤੁਸੀਂ ਉਸ ਸਵਾਲ ਦਾ ਜਵਾਬ ਦੇ ਦਿਓ, ਬਲੂ ਸਟਾਰ ਵਾਲੇ ਦਾ ਦੇਣਾ ਕਿ ਨਹੀਂ? ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਜਿਹੜੀ ਡਬਲ ਭਾਸ਼ਾ ਮਨਪ੍ਰੀਤ ਜੀ ਨੇ ਬੋਲੀ ਹੈ, ਵੀ ਇੱਕ ਪਾਸੇ ਤੋਂ ਕਹਿੰਦੇ ਜੀ ਜਿਹੜੇ ਹੈ ਸਿੱਖਾਂ ਨੂੰ ਬੜਾ ਪਿਆਰ ਕਰਦੇ ਆ, ਔਰ ਦੂਜੇ ਪਾਸੇ ਜੋ ਸਿੱਖਾਂ ਨਾਲ ਕੀਤਾ ਹੈ। ਔਰ ਤੁਸੀਂ ਬਲੂ ਸਟਾਰ ਪੇਸ਼ੈਂਟ ਦੇ ਜਵਾਬ ਦੇ ਸਕਦੇ ਹੋ, ਦੇਣਾ ਜਾਂ ਨਹੀਂ ਦੇਣਾ, ਤੁਸੀਂ ਸਾਫ਼ ਕਰ ਦਿਓ ਨਾ, ਗੱਲ ਘੁਮਾਇਆ ਨਾ ਕਰੋ, ਮੈਨੂੰ ਘੁਮਾਉਣ ਵਾਲੀ ਗੱਲ ਨਹੀਂ ਪਸੰਦ ਹੈਗੀ। ਅਟਲ ਬਿਹਾਰੀ ਵਾਜਪਾਈ ਜੀ ਨੇ ਜੋ ਇਹਨਾਂ ਨੇ ਛਵੀ ਸਿੱਖਾਂ ਦੀ ਬਣਾਈ ਸੀ ਕਿ ਹਰੇਕ ਸਿੱਖ ਅੱਤਵਾਦੀ ਹੈ, ਆਤੰਕਵਾਦੀ ਹੈ, ਔਰ ਉਹਨਾਂ ਨੇ ਇਹ ਕਿਹਾ ਸੀ, ਉਹਨਾਂ ਨੇ ਆਹਦਾ ਨਾਰਾ ਮਾਰਿਆ ਸੀ ਜਿਸ ਦਾ ਮਖਿਆਜਾ ਸਾਨੂੰ ਭੁਗਤਣਾ ਪਿਆ, 2 ਸੀਟਾਂ ਆਈਆਂ ਸੀ, ਔਰ ਇਹਨਾਂ ਸਾਰਿਆਂ ਨੇ ਸਾਨੂੰ ਮਖੌਲ ਕੀਤੇ ਸੀ ਵੀ ਤੁਹਾਡੀ ਦੁਕਾਨ 'ਚ ਸੌਦਾ ਮੁੱਕ ਗਿਆ, ਇਸ ਕਰਕੇ ਦੁਕਾਨ ਨੂੰ ਬੰਦ ਕਰ ਦਿਓ। ਅਡਵਾਨੀ ਸਾਹਿਬ ਨੂੰ ਦੋਸ਼ੀ ਮੰਨਦੇ ਹੋ ਨਹੀਂ ਮੰਨਦੇ? ਬੜਾ ਸਿੱਧਾ ਸਵਾਲ ਹੈ। ਅਡਵਾਨੀ ਜੀ ਦਾ ਬਿਆਨ ਜਿਹੜਾ ਇਹ ਕਿਤੇ ਕਹਿੰਦੇ ਆ, ਉਹ ਕੋਈ ਪਾਰਟੀ ਦਾ ਜਾਂ ਕਿਸੇ ਦਾ ਕੋਈ ਨਹੀਂ, ਨੋ ਕੋਈ ਰੈਗੂਲੇਸ਼ਨ ਨਹੀਂ, ਇੱਕ ਕਿਸੇ ਨੇ ਆਪਣੀ ਕਿਤਾਬ ਦੇ ਵਿੱਚ ਕੋਈ ਗੱਲ ਲਿਖੀ ਹੈ, ਮੈਂ ਨਹੀਂ ਮੰਨਦਾ ਕਿ ਉਹ। ਚਲੋ ਤੁਸੀਂ ਨਹੀਂ ਮੰਨਦੇ, ਠੀਕ ਹੈ, ਮੈਂ ਜਲੂਸ ਕੱਢਿਆ ਸੀ, ਠੀਕ ਹੈ, ਤੁਸੀਂ ਹਾਂ, ਉਹ ਮਨਜੀਤ ਸਿੰਘ ਰਾਏ ਕੋਲੇ ਜਵਾਬ ਨਹੀਂ ਹੈਗਾ ਇਸ ਗੱਲ ਦਾ, ਨਹੀਂ ਹੈਗਾ ਨਾ ਰਾਏ ਸਾਹਿਬ, ਤੁਸੀਂ ਕਹਿ ਦੋ ਨਾ ਜਵਾਬ ਨਹੀਂ ਹੈਗਾ। ਅਰੇ ਭਾਈ ਜੇ ਅਸੀਂ ਤਾਂ ਸਿੱਖਾਂ ਦੇ ਨਾਲ ਖੜਨ ਵਾਸਤੇ ਉਹਨਾਂ ਆਹਦਾ ਨਾਲ ਗੱਲ ਕੋਲੇ ਵੀ ਜਵਾਬ ਨਹੀਂ ਹੈਗਾ, ਜਿਹੜੇ ਅਸੀਂ ਕੰਡੈਮ ਕਰਦੇ ਹਾਂ ਉਹਨੂੰ, ਜਿਹੜਾ ਵੀ ਸਿੱਖ ਆਤੰਕਵਾਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਹੱਥ ਦਰਬਾਰ ਸਾਹਿਬ ਵੱਲ ਉੱਠੇਗਾ ਅਸੀਂ ਉਹਨੂੰ ਕੰਡੈਮ ਕਰਾਂਗੇ, ਉਹ ਕੋਈ ਵੀ ਹੋਵੇ, ਜਿਹੜਾ ਵੀ ਹੱਥ ਜਿਹੜੀ ਉਂਗਲ ਦਰਬਾਰ ਸਾਹਿਬ ਵੱਲ ਉੱਠੇਗੀ ਅਸੀਂ ਉਹਨੂੰ ਕੰਡੈਮ ਕਰਾਂਗੇ। ਉਂਗਲ ਫੜ ਕੇ ਨਾਲ ਚੱਲੋਗੇ ਜ਼ਰੂਰ? ਉਂਗਲ ਫੜ ਕੇ ਨਾਲ ਚੱਲੋਗੇ ਜ਼ਰੂਰ? ਪਰ ਉਂਗਲ ਉੱਠੇਗੀ ਉਹਨੂੰ ਨਿੰਦਾ ਕਰੋਗੇ, ਪਰ ਉਂਗਲ ਫੜ ਕੇ ਚੱਲੋਗੇ ਜ਼ਰੂਰ? ਭਾਈਵਾਲ ਸ਼ੂਟ ਕਰਦਾ ਨਾ, ਪ੍ਰਿਟੀਕਲ ਸ਼ੂਟ ਕਰਦਾ ਤੁਹਾਨੂੰ ਅਮਰਿੰਦਰ ਸਿੰਘ ਜੀ, ਮੰਨ ਲਓ, ਪਰ ਅਸੀਂ ਉਹਨੂੰ ਕੰਡੈਮ ਕਰ ਰਹੇ ਹਾਂ ਅਡਵਾਨੀ ਜੀ, ਨਿੰਦਾ ਹੀ ਕਰਦੇ ਨਾ ਸਾਰੇ ਤੁਸੀਂ, ਉਹ ਵਿਚਾਰੇ ਪੀੜਤ ਇਨਸਾਫ ਮੰਗਦੇ ਫਿਰਦੇ ਕਦੋਂ ਦੇ, ਨਿੰਦਾ ਹੀ ਕਰੀਆਂ ਨੇ ਤੁਸੀਂ ਸਾਰੇ, ਇਨਸਾਫ ਕੌਣ ਦਵਾਊਗਾ? ਗੁਰਤੇਜ ਸਿੰਘ ਜੀ, ਨਿੰਦਾ ਕਰਕੇ ਫਿਰ ਗਲਵਕੜੀਆਂ ਪਾਉਂਦੇ ਨੇ, ਹਾਂ ਉਹ ਤਾਂ ਹੁਣ ਵੀ ਕਹਿੰਦੇ ਰਾਹੁਲ ਗਾਂਧੀ ਜੀ ਹੱਕ ਕਰ ਸਕਦੇ ਹਾਂ, ਅਸੀਂ ਜੱਫੀ ਪਾ ਸਕਦੇ ਹਾਂ। ਨਹੀਂ ਨਹੀਂ, ਇਹ ਜਿਹੜੇ ਇੱਕ ਬੀਜੇਪੀ ਦੀ ਤੇ ਇਹਨਾਂ ਦੀ ਗੱਲ ਕਰ ਰਿਹਾ ਮੈਂ, ਅਕਾਲੀਆਂ ਦੀ, ਇਹ ਬਿਲਕੁਲ ਘਿਓ ਖਿਚੜੀ ਸਨ। ਔਰ ਇਨਫੈਕਟ ਗੱਲ ਇਹ ਹੈਗੀ, ਅਸਲੀਅਤ ਇਹ ਹੈ ਕਿ ਸਾਰੇ ਦਾ ਸਾਰਾ ਹਿੰਦੁਸਤਾਨ ਉਸ ਵੇਲੇ ਕੁਛ ਚੰਦ ਲੋਕਾਂ ਨੂੰ ਛੱਡ ਕੇ ਉਹ ਇਹ ਚਾਹੁੰਦੇ ਸਨ ਕਿ ਸਿੱਖਾਂ ਦਾ ਮਲੀਆ ਮੇਟ ਕਰਤਾ ਜਾਵੇ, ਔਰ ਉਸ ਦੇ ਵਾਸਤੇ ਕਾਂਗਰਸ ਨੇ ਜ਼ਮੀਨ ਤਿਆਰ ਕੀਤੀ ਸੀ। ਇਹਨਾਂ ਨੇ ਬਾਰ ਬਾਰ ਬਹਿਸ ਕਰਕੇ ਪਾਰਲੀਮੈਂਟ ਦੇ ਵਿੱਚ, ਇਹਨਾਂ ਨੇ ਬਾਰ ਬਾਰ ਗਲਤ ਚੀਜ਼ਾਂ ਪ੍ਰਚਾਰ ਕੇ, ਇਹਨਾਂ ਨੇ ਜਿੰਨੇ ਵੀ ਇੱਥੇ ਕਤਲ ਹੋਏ ਉਹਨਾਂ ਨੂੰ ਕਿਸੇ ਵੀ ਬੰਦੇ ਨੂੰ ਮੌਕੇ 'ਤੇ ਨਹੀਂ ਫੜਿਆ। ਪੂਰਾ ਪੋਲੀਟੀਕਲ ਸਿਸਟਮ ਦੋਸ਼ੀ ਹੈ ਨਾ, ਪੋਲੀਟੀਕਲ ਸਿਸਟਮ ਜਿਸ ਨੂੰ ਕਾਂਗਰਸ ਨੇ ਗਾਈਡ ਕੀਤਾ ਸੀ ਉਸ ਵੇਲੇ, ਔਰ ਜਿਸ ਨੂੰ ਜਿਸ ਦੀ ਭਰਪੂਰ ਸ਼ਲਾਘਾ ਅਤੇ ਭਰਪੂਰ ਸਪੋਰਟ ਕੀਤੀ ਸੀ RSS ਨੇ, BJP ਨੇ, ਇਹ ਸਾਰੇ ਦੇ ਸਾਰੇ ਯਾਨੀ ਕਿ ਸਾਰੇ ਚੰਦ ਲੋਕਾਂ ਨੂੰ ਮੁਲਜ਼ਮ ਹੈ, ਹੈ ਚੰਦ ਲੋਕਾਂ ਨੂੰ ਛੱਡ ਕੇ। ਉਸ ਦੇ ਵਿੱਚ ਚੰਦਰ ਸ਼ੇਖਰ ਸੀ, ਉਹ ਸੁਬਰਾਮਣੀ ਸਵਾਮੀ ਸੀ, ਉਸ ਦੇ ਵਿੱਚ ਕੁਛ ਹੋਰ ਥੋੜ੍ਹੇ ਜਿਹੇ ਲੋਕ ਸਨ ਜਿਨ੍ਹਾਂ ਨੇ ਕਿਹਾ ਕਿ ਇਹ ਗਲਤ ਹੈ, ਸਿੱਖਾਂ ਦੇ ਬਰਖਿਲਾਫ਼ ਇਸ ਤਰ੍ਹਾਂ ਦਾ ਪ੍ਰਚਾਰ ਨਹੀਂ ਹੋਣਾ ਚਾਹੀਦਾ, ਤੁਸੀਂ ਇਹ ਨਾ ਕਰੋ, ਇਹਨਾਂ ਦੇ ਉੱਤੇ ਜ਼ੁਲਮ ਨਾ ਕਰੋ। ਮਾਨਵਤਾ ਦਾ ਕੇਂਦਰ ਦਰਬਾਰ ਸਾਹਿਬ, ਜੋ ਸਿੱਖਾਂ ਦਾ ਕੱਲਿਆਂ ਦਾ ਨਹੀਂ ਸਾਰੀ ਮਾਨਵਤਾ ਦਾ ਸਾਂਝਾ ਕੇਂਦਰ ਹੈ, ਉਸ ਦੇ ਉੱਤੇ ਹਮਲਾ ਕੀਤਾ ਗਿਆ। ਅਕਾਲ ਤਖ਼ਤ ਜੋ ਸਿੱਖੀ ਸ਼ਾਨ ਦਾ ਆਉਣ ਦਾ ਜ਼ਮਨ ਰਿਹਾ 3 ਸਦੀਆਂ ਤੋਂ, ਉਸ ਨੂੰ ਢਾਇਆ ਗਿਆ। ਸਿੱਖ ਲਾਇਬ੍ਰੇਰੀ
ਰੈਫਰੈਂਸ ਲੈਬੋਰੇਟਰੀ ਨੇ ਕਿਸੇ ਦਾ ਕੀ ਵਿਗਾੜਿਆ ਸੀ ਉਸ ਨੂੰ ਖਤਮ ਕੀਤਾ ਗਿਆ ਕਿ ਸਹੀ ਮੈਨੇ ਚ ਨਸਲ ਕੁਸ਼ੀ ਕਰਦਾ ਹੈ ਬਿਲਕੁਲ ਨਸਲ ਕੁਸ਼ੀ ਦੀ ਇਹਨਾਂ ਨੇ ਛੋਟਾ ਬ੍ਰੇਕ ਲੈਣੇ ਆ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਇਹ ਬਹਿਸ ਕਰਨੀ ਪੈ ਰਹੀ ਹੈ ਕੀ ਆ ਪਰ ਇਹ ਬਹਿਸ ਥੋੜ੍ਹੀ ਜਿਹੀ ਬਲੂ ਸਟਾਰ ਆਪਰੇਸ਼ਨ ਵੱਲ ਮੁੜਦੀ ਹੋਈ ਦਿਖਾਈ ਦੇ ਰਹੀ ਹੈ ਅਸੀਂ ਵਾਪਸ ਉੱਥੇ ਆਵਾਂਗੇ ਰਾਹੁਲ ਗਾਂਧੀ ਦੇ ਬਿਆਨ ਦੇ ਮਤਲਬ ਹੈ ਕੀ ਹੈ ਜਿਹੜੇ 984 ਸਿੱਖ ਨਸਲ ਕੁਸ਼ੀ ਦੇ ਪੀੜਤ ਹੈਗੇ ਆ ਜਿਹੜੇ ਇਨਸਾਫ਼ ਦੀ ਮੰਗ ਕਰਦੇ ਪਏ ਹੈਗੇ ਆ ਜਿਹੜੇ ਕਹਿੰਦੇ ਪਏ ਹੈਗੇ ਆ ਪੋਲੀਓਗ੍ਰਾਫੀ ਟੈਸਟ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੁੱਛਣਾ ਚਾਹੁੰਦੇ ਆ ਕਿ ਵਾਰ ਵਾਰ ਤੁਸੀਂ ਜਿਹੜੀ ਕਲੋਜ਼ਰ ਰਿਪੋਰਟ ਕਿਉਂ ਸੌਂਪਦੇ ਹੈਗੇ ਆ ਉਹ ਸਵਾਲ ਬਹੁਤ ਪੁੱਛਣਾ ਚਾਹੁੰਦੇ ਆ ਉਹੋ ਜਿਹੇ ਸਵਾਲ ਹੈਗੇ ਆ ਜਿਹੜੇ ਸਵਾਲ ਇਸ ਕਚਹਿਰੀ ਤੋਂ ਇਸ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਆਊਟ ਹੋ ਰਿਹਾ ਕਿਉਂਕਿ ਗਵਾਹ ਮਰਦੇ ਜਾ ਰਿਹਾ ਇਨਸਾਫ਼ ਮਿਲੇਗਾ ਕਦੋਂ ਬ੍ਰੇਕ ਤੋਂ ਬਾਅਦ ਆ ਕੇ ਸਵਾਲ ਹੋਈ ਹੈ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਦਰਦ 84 ਕਿੰਨਾ ਨਿੱਜੀ ਅਤੇ ਕਿੰਨਾ ਸਿਆਸੀ ਇਸੇ ਮੁੱਦੇ 'ਤੇ ਅਸੀਂ ਬਹਿਸ ਕਰ ਰਹੇ ਹਾਂ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਰਾਹੁਲ ਗਾਂਧੀ ਨੇ ਬਰਕਲੇ ਦੇ ਵਿੱਚ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਵਿੱਚ ਇਹ ਗੱਲ ਕਹੀ ਹੈਗੀ ਹੈ ਅਤੇ ਸਵਾਲ ਵੱਡਾ ਹੀ ਹੈ ਰਾਹੁਲ ਗਾਂਧੀ ਦਾ 84 ਦਾ ਦਰਦ ਨਸਲਕੁਸ਼ੀ ਪੀੜਤਾਂ ਲਈ ਇਸ ਦਰਦ 'ਤੇ ਕੀ ਮਾਇਨੇ ਹੈ ਕਿ ਇਸ 'ਤੇ ਅਸੀਂ ਬਹਿਸ ਕਰ ਰਹੇ ਹਾਂ ਗੁਰਤੇਜ ਸਿੰਘ ਜੀ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਰਾਹੁਲ ਗਾਂਧੀ ਨੇ ਕਿਹਾ I tell you two stories. I sat in a room one day and a Sikh gentleman came in and he was a Congress MLA. He sat down and he said to me, I can't believe I am sitting in same room with you. This was some time back. I said, why? He said, you know, because 15 years ago, if I roped in this room with you, I would have killed you. A keda Congress MLA jina dona ne hawala ditta ke tuhanu vi nahi pata. Mere khayal de vich kahani banayi gayi hai. ਕਿਉਂਕਿ ਇਸ ਤੋਂ ਪਹਿਲਾਂ ਕਦੇ ਇਹਨਾਂ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਇਸ ਦਾ 84 ਦਾ ਜ਼ਿਕਰ ਕਰ ਚੁੱਕਿਆ ਹੈ ਮਾਂ ਇਹ ਦਾਦੀ ਦੇ ਮਰਨ ਦਾ ਜ਼ਿਕਰ ਕਰ ਚੁੱਕਿਆ ਹੈ ਲੇਕਿਨ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਖੈਰ ਕਿਉਂਕਿ ਸਿਆਸੀ ਸਪੀਚ ਹਨ ਇਸ ਕਰਕੇ ਸਾਰਾ ਕੁਛ ਜਾਇਜ਼ ਹੈ ਇਹਦੇ ਵਿੱਚ ਕਹਾਣੀਆਂ ਵੀ ਬਣਾਈਆਂ ਜਾਂਦੀਆਂ ਐਡੀ ਵੱਡੀ ਨਸਲ ਕੋਸ਼ੀ ਹੋਈ ਇਹ 'ਚ ਕਹਾਣੀਆਂ ਦੱਸੀਆਂ ਜਾਂਦੀਆਂ ਦੇਖੋ ਇਹ ਤਾਂ ਬਿਲਕੁਲ ਬਣੀ ਹੋਈ ਕਹਾਣੀ ਲੱਗਦੀ ਹੈ ਕਿਉਂਕਿ ਵੈਸੇ ਉਸ ਵੇਲੇ ਕਾਂਗਰਸ ਦੇ ਲੋਕਾਂ ਦਾ ਵੀ ਕਈ ਸਾਰੇ ਕਾਂਗਰਸੀ ਸਨ ਜਿਹੜੇ ਚਾਹੁੰਦੇ ਸਨ ਕਿ ਇਸ ਦਾ ਨਿਬੇੜਾ ਹੋਣਾ ਚਾਹੀਦਾ ਇੱਥੋਂ ਤੱਕ ਕਿ ਇੱਕ ਜੋ ਬਾਅਦ ਦੇ ਵਿੱਚ ਚੀਫ ਮਿਨਿਸਟਰ ਬਣਿਆ ਕਾਂਗਰਸ ਦਾ ਉਸ ਦਾ ਵੀ ਇਹ ਵਿਚਾਰ ਸੀ ਕਿ ਹੁਣ ਇਸ ਨੂੰ ਸਿੱਖਾਂ ਦੇ ਸਿਰ ਦੇ ਉੱਤੇ ਪੱਗ ਤਾਂ ਰਹਿ ਸਕਦੀ ਹੈ ਜੇ ਇਹ ਇਸ ਦੇ ਵਾਸਤੇ ਜਿਹੜੇ ਜ਼ਿੰਮੇਵਾਰ ਹਨਗੇ ਇਹਨਾਂ ਨੂੰ ਕਿਨਾਰੇ ਲਾਇਆ ਜਾਵੇ ਅਮਰਿੰਦਰ ਸਿੰਘ ਜੀ ਜਿਹੜੀ ਗੱਲ ਕਹਿ ਰਹੇ ਆ ਗੁਰਤੇਜ ਸਿੰਘ ਜੀ ਬਿਲਕੁਲ ਠੀਕ ਕਹਿ ਰਹੇ ਆ ਸਰਾਸਰ ਝੂਠ ਬੋਲ ਰਹੇ ਆ ਰਾਹੁਲ ਗਾਂਧੀ ਜੀ ਐਸਾ ਕੁਛ ਨਹੀਂ ਆ 15 ਸਾਲ ਕੋਈ ਤਾਂ ਹੋਊਗਾ ਨਾ ਕਿਸੇ ਦੇ ਹਿਰਦੇ ਵਿੱਚ ਤਾਂ ਹੋਊਗਾ ਨਾ ਇੱਥੇ ਕਾਂਗਰਸ ਦੇ MLA ਹੈਗੇ ਕੁਛ ਤਾਂ ਜਾ ਕੇ ਕਹਿਆ ਹੋਣਾ ਸਟੋਰੀ ਹੈ ਜੀ ਕਿ 15 ਸਾਲ ਪਹਿਲਾਂ ਮੈਨੂੰ ਮਾਰ ਦਿੰਦੇ 2000 ਲਾ ਲਓ ਤੁਸੀਂ 84 ਤੋਂ 15 ਸਾਲ ਕਹਿ ਰਹੇ ਆ ਨਾ ਕਿ 15 ਸਾਲ ਪਹਿਲੇ 15 ਸਾਲ ਤੁਸੀਂ ਲਾ ਲਓ 84 ਲਾ ਲਓ 90 ਲਾ ਲਓ ਉਦੋਂ ਕਿਹੜਾ ਕਾਂਗਰਸੀ MLA ਸੀ ਜਿਹਨੇ ਕਹਿਤਾ ਜਾ ਕੇ ਉਹਨੂੰ ਰਾਹੁਲ ਗਾਂਧੀ ਨੂੰ ਨਹੀਂ 15 ਸਾਲ ਪਿੱਛੇ ਜਾਵਾਂਗੇ ਤਾਂ 2002 ਬਣੂਗੀ ਨਾ ਫਿਰ ਉਹ ਪਤਾ ਨਹੀਂ ਨਾ ਕਦੋਂ ਦੀ ਗੱਲ ਕਰ ਰਿਹਾ ਉਹ 15 ਸਾਲ ਕਦੋਂ ਤੋਂ ਗਿਣ ਰਿਹਾ ਉਹ ਕਿਹੜੇ 15 ਸਾਲ ਗਿਣ ਰਿਹਾ ਉਹੀ ਦੱਸ ਸਕਦੇ ਨੇ ਵੀ ਕਿਹਦੇ ਬਾਰੇ ਐਸਾ ਕੁਝ ਵੀ ਨਹੀਂ ਆ ਜੀ ਹਵਾ 'ਚ ਸਿੱਟਤੀ ਉਹਨੇ ਗੱਲ ਨਹੀਂ ਨਹੀਂ ਆ ਜੀ ਜੇ ਕੋਈ ਗੱਲ ਹੋਈ ਹੋਊਗੀ ਤਾਂ ਉਹਨਾਂ ਨੇ ਕਹੀ ਹੈਗੀ ਹੈ ਨਹੀਂ ਇਹ ਤਾਂ ਕਹਿ ਰਹੇ ਮਨਘੜਤ ਕਹਾਣੀ ਹੈ ਅਕਾਲੀਆਂ ਨੂੰ ਤਾਂ ਜੋ ਸੂਟ ਕਰਦਾ ਇਹ ਕਹਿੰਦੇ ਨੇ ਠੀਕ ਹੈ ਜੋ ਇਹਨਾਂ ਦੇ ਹੱਕ ਦੀ ਹੋਵੇ ਨਹੀਂ ਤਾਂ ਮਨਘੜਤ ਹੋ ਜਾਂਦੀ ਹੈ ਵੈਸੇ ਗੱਲ ਇਹ ਹੈ ਕਿ ਰਾਹੁਲ ਗਾਂਧੀ ਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ ਜੋ ਕੁਝ ਹੋਇਆ ਸੀ ਤਾਂ ਇਸ ਨੂੰ ਕਾਹਦੇ ਵਾਸਤੇ ਕਿਸੇ ਨੇ ਮਾਰਨਾ ਸੀ ਉਹ ਗੱਲ ਸ਼ੁਰੂ ਤੋਂ ਹੀ ਗਲਤ ਲੱਗਦੀ ਹੈ ਮੈਨੂੰ ਨਹੀਂ ਨਹੀਂ ਉਹ MLA ਕਹਿ ਰਿਹਾ ਕਿ ਮੈਨੂੰ ਮਾਰ ਦੇਣਾ ਸੀ ਨਹੀਂ ਵੀ ਜੇ ਮੈਂ ਤੇਰੇ ਨਾਲ ਬੈਠਾ ਹੁੰਦਾ ਜੇ ਪਤਾ ਲੱਗ ਜਾਂਦਾ ਮੈਂ ਤੇਰੇ ਨਾਲ ਇਕੱਠੇ ਬੈਠਾ ਤਾਂ ਮੈਨੂੰ ਮਾਰ ਦੇਣਾ ਸੀ ਇਹ ਕਿਹਾ ਆ ਬਿਆਨ ਹੈਗਾ ਕਿ MLA ਹੀ ਕਹਿ ਰਿਹਾ ਹੈ ਨਹੀਂ ਪਰ MLA ਨੂੰ ਨਾਲ ਬੈਠੇ ਨੂੰ ਨਾਲ ਤਾਂ ਇੰਦਰਾ ਗਾਂਧੀ ਦੇ ਬਹੁਤ ਸਾਰੇ ਲੋਕ ਬੈਠਦੇ ਸਨ ਰਾਹੁਲ ਗਾਂਧੀ ਦੇ ਨਾਲ ਰਾਜੀਵ ਗਾਂਧੀ ਦੇ ਨਾਲ ਬਹੁਤ ਸਾਰੇ ਲੋਕ ਬੈਠਦੇ ਸਨ ਤੁਸੀਂ ਦੇਖਿਆ ਦਰਬਾਰਾ ਸਿੰਘ ਕਿਸ ਤਰ੍ਹਾਂ ਇੰਦਰਾ ਗਾਂਧੀ ਦਾ ਵਫਾਦਾਰ ਹੁੰਦਾ ਸੀ ਸਰ ਲੇਕਿਨ ਇਹ ਥੋੜ੍ਹਾ ਵੀ ਕੋਈ ਨਾਲ ਬੈਠੇ ਨੂੰ ਕਿਸੇ ਨੇ ਮਾਰ ਦੇਣਾ ਇਹ ਤਾਂ ਦੇਖੋ ਇਹਨਾਂ ਨੇ ਕਤਲੇਆਮ ਕਰਵਾਇਆ ਸਿੱਖਾਂ ਦਾ ਔਰ ਇਹ ਸੋਚ ਕੇ ਕਰਵਾਇਆ ਵੀ ਸਾਡੀ ਡੈਂਸਿਟੀ ਤਾਂ ਚੱਲ ਸਕਦੀ ਹੈ ਸਾਡਾ ਰਾਜ ਤਾਂ ਕਾਇਮ ਰਹਿ ਸਕਦਾ ਜੇ ਅਸੀਂ ਇਹ ਕਤਲੇਆਮ ਕਰਵਾਈਏ ਜੇ ਅਸੀਂ ਇੱਕ ਹਿੰਦੂਤਵ ਦਾ ਏਜੰਡਾ ਜਿਹੜਾ ਅੱਜ ਕੱਲ੍ਹ BJP ਚਲਾ ਰਹੀ ਹੈ ਇਹ ਉਸ ਵੇਲੇ ਚਲਾ ਰਹੇ ਸਨ ਔਰ RSS ਦੀ ਅਤੇ BJP ਦੀ ਇਹਨਾਂ ਨੂੰ ਮੁਕੰਮਲ ਸਪੋਰਟ ਸੀ ਉਹ ਇਹ ਏਜੰਡਾ ਲੈ ਕੇ ਆਏ ਸਨ ਰੁਦਰਾਕਸ਼ ਪਾ ਕੇ ਇੰਦਰਾ ਗਾਂਧੀ ਮੰਦਰਾਂ ਦੇ ਵਿੱਚ ਜਾਂਦੀ ਸੀ ਭਗਵੇ ਕੱਪੜੇ ਪਾਉਣ ਲੱਗ ਪਈ ਸੀ ਸਾੜੀਆਂ ਭਗਵੀਆਂ ਪਾਉਣ ਲੱਗ ਪਈ ਸੀ ਜੰਮੂ ਦੇ ਇੱਕ ਮੰਦਰ ਦੇ ਵਿੱਚ ਗਈ ਕਈ ਮੰਦਰਾਂ ਦੇ ਵਿੱਚ ਉਸਨੂੰ ਵੜਨ ਵੀ ਨਹੀਂ ਦਿੱਤਾ ਗਿਆ ਲੇਕਿਨ ਫਿਰ ਵੀ ਉਹ ਇਹ ਆਪਣਾ ਕਾਰਜਕ੍ਰਮ ਉਸਨੇ ਜਾਰੀ ਰੱਖਿਆ
ਘੱਟ ਗਿਣਤੀਆਂ ਬਾਰੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ, ਉਹਨਾਂ ਨੇ ਮੁਸਲਮਾਨਾਂ ਬਾਰੇ ਵੀ, ਮੁਸਲਮਾਨ ਭਾਈਚਾਰੇ ਬਾਰੇ ਵੀ ਗੱਲ ਕੀਤੀ ਹੈਗੀ ਅੱਜ, ਉਹ ਉਸ ਸਾਰੇ ਚੀਜ਼ਾਂ ਨੂੰ ਦੇਖਿਆ ਜਾਵੇ ਤਾਂ ਇਹ ਸੋਚਿਆ ਜਾਵੇ ਕਿ ਬੀਜੇਪੀ ਜਿਹਨਾਂ ਚੀਜ਼ਾਂ ਤੋਂ ਪਾਸੇ ਆ ਉਹਨਾਂ ਦੇ ਉਹ ਨੇੜੇ ਜਾਣਾ ਚਾਹੁੰਦੇ ਆ ਰਾਹੁਲ ਗਾਂਧੀ, ਮੈਂ ਇਸ ਤਰੀਕੇ ਸਮਝਾਂ? ਨਹੀਂ, ਸਿਆਸਤ ਤਾਂ ਇਹੀ ਹੈ ਕਿ ਜਿਵੇਂ ਤੁਸੀਂ ਜੇ ਉਹਨਾਂ ਨੂੰ ਅਪੋਜ਼ ਕਰਨਾ ਹੈ ਤਾਂ ਤੁਸੀਂ ਉਹਨਾਂ ਲੋਕਾਂ ਦੇ ਨੇੜੇ ਹੋਵੋਗੇ ਜਿਹਨਾਂ ਨੂੰ ਉਹ ਜਿਹਨਾਂ ਦਾ ਵਿਰੋਧ ਕਰ ਰਹੇ ਨੇ। ਹੁਣ RSS ਅਤੇ ਬੀਜੇਪੀ ਇਸ ਵੇਲੇ ਸਿੱਖਾਂ ਦਾ ਨਾਂ ਨਹੀਂ ਲੈਂਦੇ, ਉਹ ਕਹਿੰਦੇ ਆ ਜੀ ਸਾਰੀਆਂ ਘੱਟ ਗਿਣਤੀਆਂ ਦੇ ਦਾ ਜ਼ਿਕਰ ਕਰਦੇ ਆ, ਮੁਸਲਮਾਨਾਂ ਦਾ ਜ਼ਿਕਰ ਕਰਦੇ ਆ, ਈਸਾਈਆਂ ਦਾ ਜ਼ਿਕਰ ਕਰਦੇ ਆ, ਫਾਰਸੀਆਂ ਦਾ, ਲੇਕਿਨ ਸਿੱਖਾਂ ਦਾ ਨਾਂ ਨਹੀਂ ਲੈਂਦੇ। ਉਹ ਕਹਿੰਦੇ ਆ ਕਿ ਸਿੱਖ ਤਾਂ ਹਨ ਹੀ ਹਿੰਦੂ। ਮਨਜੀਤ ਸਿੰਘ ਰਾਏ, ਤੁਸੀਂ ਪਾਰਟੀ ਚ ਕਿਉਂ? ਤੁਸੀਂ ਪਾਰਟੀ ਚ ਕਿਉਂ? ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਹੈਗਾ, ਕਿਉਂਕਿ RSS ਦੇ ਬਾਰੇ ਠੀਕ ਹੈ, ਉਹਨਾਂ ਨੇ ਕਿਹਾ ਮੁਸਲਮਾਨ ਭਾਈਚਾਰੇ ਨਾਲ 84 ਵਰਗੀ ਹਿੰਸਾ ਹੋ ਰਹੀ ਹੈ ਰਾਹੁਲ ਗਾਂਧੀ। ਨਹੀਂ, ਇਹ ਤਾਂ ਮੈਂ ਕਹਿਣ ਦੀਆਂ ਗੱਲਾਂ, ਸਾਡਾ ਏਜੰਡਾ ਜਿਹੜਾ ਡਿਵੈਲਪਮੈਂਟ ਦਾ ਏਜੰਡਾ, ਤੁਹਾਡੇ ਬਾਰੇ ਗੱਲ ਕਰਨ ਤਾਂ ਐਵੇਂ ਵਿਕਾਸ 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 ਕੇਵਲ ਕੇਵਲ ਡਿਵੈਲਪਮੈਂਟ ਦਾ ਏਜੰਡਾ, ਬਾਕੀ ਸਾਰੇ ਸਾਰੇ ਧਰਮ ਸਾਰੇ ਪੂਜਾ ਪੱਧਤੀ ਜਿਹੜਾ ਕਿਸੇ ਨੂੰ ਕਰਨ ਦਾ ਹੈ। ਮੈਂ ਬੀਜੇਪੀ ਚ ਹੋਰ ਸਾਡੇ ਨਾਲ ਦੇ ਕਈ ਬੀਜੇਪੀ ਚ ਨੇ, ਜੇ ਅਸੀਂ ਕਹਿ ਦਈਏ ਸਰਦਾਰ ਹੁਣੇ ਸਰਦਾਰ ਹਰਦੀਪ ਸਿੰਘ ਪੁਰੀ ਜੀ ਜਿਹੜੇ ਮਿਨਿਸਟਰ ਬਣਾਏ ਗਏ ਆ, ਸੋ ਇਹ ਕਹਿ ਦੇਣਾ ਕਿ ਬੀਜੇਪੀ RSS ਜਿਹੜੀ ਹੈ, ਮੈਂ ਕਹਿੰਦਾ ਅਟਲ, ਇੱਕ ਮਿੰਟ ਮਨਪ੍ਰੀਤ ਜੀ, ਅਟਲ ਬਿਹਾਰੀ ਵਾਜਪੇਈ ਜੀ ਨੇ ਉਦੋਂ ਪ੍ਰਾਈਮ ਮਿਨਿਸਟਰ ਹੁੰਦੇ ਆ, ਉਹ ਉਸ ਤੋਂ ਪਹਿਲਾਂ ਉਹਨਾਂ ਨੇ ਇਹ ਬਿਆਨ ਦਿੱਤਾ, ਜਦੋਂ ਕਿ ਇੱਕ ਪੂਰੇ ਸਿੱਖਾਂ ਦੀ ਇਹ ਛਵੀ ਬਣਾਈ ਜਾ ਰਹੀ ਸੀ ਵੀ ਹਰੇਕ ਸਿੱਖ ਅੱਤਵਾਦੀ ਹੈ, ਆਤੰਕਵਾਦੀ ਹੈ, ਇਹ ਹੋਊਗਾ ਕਾਂਗਰਸ ਵੱਲੋਂ ਕ੍ਰੀਏਟ ਕੀਤਾ ਜਾਂਦਾ ਸੀ। ਇੱਥੋਂ ਤੱਕ ਕਿ ਜਿਹੜਾ ਟੈਕਸੀ ਡਰਾਈਵਰ, ਕੋਈ ਆਟੋ ਚਲਾਉਣ ਵਾਲਾ, ਉਹ ਵੀ ਦੇਖੇ ਜੇ ਕਿਤੇ ਇਹ ਅੱਤਵਾਦੀ ਨਾ ਹੋਵੇ, ਲੇਕਿਨ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਸਟੈਂਡ ਲਿਆ ਸੀ ਅਟਲ ਬਿਹਾਰੀ ਵਾਜਪੇਈ ਜੀ ਨੇ, ਉਹਦੇ ਕਾਰਨ ਜਿਹੜਾ ਹੈ ਵੀ ਇਸ ਤਰ੍ਹਾਂ ਉਹਨਾਂ ਨੇ ਦੱਸਿਆ ਸੀ ਤਾਂ ਲੋਕਾਂ ਨੇ ਜਿਹੜੀਆਂ ਵੋਟਾਂ ਸਾਨੂੰ ਨਹੀਂ ਸੀ ਪਾਈਆਂ, ਉਸ ਦਾ ਅਸੀਂ ਖਮਿਆਜਾ ਵੀ ਭੁਗਤਿਆ। 40 ਸਿੱਖਾਂ ਦਾ 39 ਸਿੱਖਾਂ ਦਾ ਛੱਟੀ ਸਿੰਘਪੁਰਾ ਦੇ ਵਿੱਚ ਕਤਲੇਆਮ ਵੀ ਅਟਲ ਬਿਹਾਰੀ ਵਾਜਪੇਈ ਜੀ ਦੇ ਟਾਈਮ ਦੇ ਉੱਤੇ ਹੋਇਆ ਸੀ, ਔਰ ਉਸ ਦੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਹਿ ਗਿਆ ਸੀਗਾ ਕਿ ਇਹ ਇਸ ਵਾਸਤੇ ਜ਼ਿੰਮੇਵਾਰ। ਮੈਂ ਗੱਲ ਕਹਿਣਾ ਚਾਹੁੰਦਾ, ਦੇਖੋ ਜਿਹੜਾ ਜਿਹੜੀ ਗੱਲ ਤੇ ਹਜ਼ਾਰਾਂ ਲੋਕ ਮਾਰਨ ਵਾਲੀ ਕਾਂਗਰਸ, ਔਰ ਆਪਣੇ ਆਪਣੇ ਜਵਾਬ ਕਿਉਂ ਨਹੀਂ ਦਿੰਦੇ RSS ਦਾ ਇੱਕ ਬਿਆਨ ਹੈ ਜਿਹੜਾ 10 November 1984 ਨੂੰ ਦਿੱਤਾ ਗਿਆ, ਜਿਹੜਾ ਜਾਰਜ ਜਿਹੜਾ ਆਪਣਾ ਫਾਈਨੈਂਸ ਉਸ ਵੇਲੇ ਰਕਸ਼ਾ ਮੰਤਰੀ ਸੀ, ਉਸ ਦੇ ਮੈਗਜ਼ੀਨ ਦੇ ਵਿੱਚ ਛਪਿਆ, ਜਾਰਜ ਫਰਨਾਂਡਿਸ ਦੇ ਮੈਗਜ਼ੀਨ ਦੇ ਵਿੱਚ ਛਪਿਆ, ਔਰ ਇਹਨਾਂ ਨੇ ਟੋਟਲੀ ਜਸਟੀਫਾਈ ਕੀਤਾ ਸਿੱਖਾਂ ਦੇ ਕਤਲੇਆਮ ਨੂੰ, ਔਰ ਕਿਹਾ ਕਿ ਸਾਰੇ ਹਿੰਦੂ ਲੋਕਾਂ ਨੂੰ ਇਹਦੀ ਸਪੋਰਟ ਕਰਨੀ ਚਾਹੀਦੀ ਹੈ ਰਾਜੀਵ ਗਾਂਧੀ। ਕੇਪੀ ਜੀ, ਮੈਂ ਗੱਲ ਕਹਿਣਾ ਚਾਹੁੰਦਾ, ਇਹ ਬਿਆਨ ਅੱਜ ਵੀ ਕਾਇਮ ਹੈ, ਦੇਖੋ ਮੈਂ ਆਪਣੀ ਕਿਤਾਬ ਦੇ ਵਿੱਚ ਜਵਾਬ ਨਹੀਂ ਹੈਗਾ, ਉਹਨਾਂ ਕੋਲ ਜਵਾਬ ਨਹੀਂ ਹੈਗਾ, ਤੁਸੀਂ ਤਾਂ ਕਹਿ ਰਹੇ ਜਵਾਬ ਨਹੀਂ ਹੈਗਾ, ਦੇਖੋ ਰਾਹੁਲ ਜੀ ਨੇ ਅੱਜ ਆਪਣੀ ਸੈਂਸਿਟੀਵਿਟੀ ਬਿਆਨ ਕੀਤੀ ਹੈ ਉਹਨਾਂ ਨੇ, ਔਰ ਕਾਂਗਰਸ ਲੀਡਰਸ਼ਿਪ ਨੇ ਵੇਰੀਅਸ ਫੋਰਮਸ ਤੇ ਅਪੋਲੋਜਾਈਜ਼ ਕੀਤਾ, ਰਿਗਰੈਟ ਕੀਤਾ, ਕੰਡਮ ਕੀਤਾ ਐਨੀ ਸੋਰਟ ਆਫ ਵਾਇਲੈਂਸ ਇੰਕਲੂਡਿੰਗ 84। ਠੀਕ ਹੈ, ਮੈਨੂੰ ਮੇਰੀ ਗੱਲ ਨਹੀਂ ਕੀਤਾ, ਐਸਾ ਕੁਝ ਨਹੀਂ ਕੀਤਾ, ਮੇਰੀ ਗੱਲ ਪੂਰਾ ਕੀਤਾ ਜੀ, ਮਨਮੋਹਨ ਸਿੰਘ ਨੇ ਪਾਰਲੀਮੈਂਟ 'ਚ ਕੀਤਾ, ਉਹ ਇੱਕ ਦੀ ਵਾਰੀ ਕਿਤੇ ਕਰਤਾ, ਤੁਸੀਂ ਤਾਂ ਮੰਨਣੇ ਨਹੀਂ, ਪੂਰੀ ਗੱਲ ਤਾਂ ਹੋਣ ਦਿਓ ਮੈਨੂੰ ਬੋਲੋ। ਕਿਸੇ ਫੋਰਮ ਤੇ ਉਹਨਾਂ ਨੇ ਜ਼ਰੂਰ ਕੀਤਾ ਸਾਡੀ ਕਾਂਗਰਸ ਲੀਡਰਸ਼ਿਪ ਨੇ, ਠੀਕ ਹੈ, ਨਰਿੰਦਰ ਮੋਦੀ ਨੇ ਔਰ ਅਮਿਤ ਸ਼ਾਹ ਨੇ ਅੱਜ ਤੱਕ 2002 ਦੇ ਦੰਗਿਆਂ ਨੂੰ ਕੰਡੈਮ ਨਹੀਂ ਕੀਤਾ, ਇਹਦਾ ਜਵਾਬ ਦੇ ਦੇਣ, ਵਾਇਲੈਂਸ ਹੈਗੀ ਹੈ, ਕਿਸੇ ਤਰੀਕੇ ਦੀ ਵਾਇਲੈਂਸ ਹੋਵੇ, ਭੁਗਤ ਕੇ ਆਏ ਆ, ਸਭ ਕੁਝ ਉਹਨਾਂ ਭੁਗਤਿਆ, ਭੁਗਤ ਕੇ ਆਏ ਕਿ ਉਹਨਾਂ ਦੀ, ਨਰਿੰਦਰ ਮੋਦੀ ਜੀ ਨੇ ਮਾਈਕ ਲਾ ਕੇ ਇੰਟਰਵਿਊ ਦੇ ਕੇ ਚਲੇ ਗਏ ਸੀ, ਇਹ ਕਰਾਈ ਤੁਸੀਂ ਤੇ ਇੱਕ ਸੀਐਮ ਦੀ ਸਿਟਿੰਗ ਦੀ 13-13 ਘੰਟੇ ਤੁਸੀਂ ਕੁਐਸਚਨਿੰਗ ਕਰਾਈ ਹੈ, ਤੁਸੀਂ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਕੰਡੈਮ ਤਾਂ ਕਰੋ, ਤੁਸੀਂ ਉਹਨਾਂ ਨੂੰ ਦੋਸ਼ੀ ਠਹਿਰਾਉਣ ਦਾ ਕੋਸ਼ਿਸ਼ ਕੀਤੀ ਕਾਂਗਰਸ ਨੇ। ਇੱਕ ਮਿੰਟ ਹਰਜੋਤ ਸਿੰਘ, ਸ਼ਬਦਾਂ ਦੇ ਨਾਲ ਕੰਡੈਮ ਕਰਨ ਦਾ ਕੋਈ ਮਤਲਬ ਨਹੀਂ, ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਕਹਿਣੀ ਚਾਹੀਦੀ ਹੈ ਕਿ ਇਹ ਗਲਤੀ ਸੀ ਜਿਨ੍ਹਾਂ ਨੇ ਵੀ ਕੀਤੀ ਹੈ, ਬਹੁਤ ਵੱਡੀ ਗਲਤੀ ਸੀਗੀ। ਦੂਸਰਾ ਇਹ ਕਹਿਣਾ ਚਾਹੀਦਾ ਕਿ ਸਿੱਖਾਂ ਦੇ ਨਾਲ ਅਨਿਆਂ ਹੋਇਆ, ਤੀਸਰੀ ਗੱਲ ਇਹ ਇਹਨਾਂ ਦੇ ਨਾਲ ਨਿਆਂ ਅਸੀਂ ਕਰਾਂਗੇ,
और किया नहीं इन्ने सालों के फिर इन्हों वादा करना चाहिए कि अगह तो कदे भी इस तरह की घटना नहीं वापरेगी। राहुल गांधी हिंसा कोई हल नहीं, नहीं वो कह रहे हैं हिंसा कोई हल नहीं, लेकिन जिस वे हिंसा होगी उस वे कह देगा वड्डा तरह शुरू की बोलो। मैं 2 मिनट लेना चाहूंगा जी, एक सिख होने के नाते, एक वकील होने के नाते, एक इंसान होने के नाते मैं लगता है कि जी सिख जे कतलेआम हो इंसानियत आ रही है, पर मेरा एक दर्द फिर भी एक लैवल तक है जिन्हों के जो बार बार तुम कह रहे हो जिन्हों के निजी जिन्होंने अपना कोई गवाया उन्होंने अपने घर राहुल गांधी या वाजपेयी साहब की या मोदी साहब की स्टेटमेंट नहीं टंगनी, उन्होंने वो इंसाफ नहीं है। इंसाफ हैगा कि जो जिन्हें दोषी किया जिन्हों की स्टेटमेंट्स है जिन्होंने दंगे कराए जिन्होंने कहा मारो सिखा टैरा पा के जलाओ और जेलों के उन्होंने फांसी लगे, इंसाफ है। एक सैकंड मैं एक मिनट अज देखो हुण भी जो हो गया पास्ट मैनू ये भी मैं इतने राजनीति कर नहीं बैठा पार्टी साइड से सारा कुछ साढ़े 49 दिन की सरकार बनाई आई असी एस आई टी बनाती साढ़े को पावर नहीं सी उन्होंने बीजेपी ने चक्के करता यूनियन की एस आई टी लैके आ गए कांग्रेस को मनना चाहिए दे हैव फेल्ड। अगर इन्होंने उदो 84 के जो सिख कतलेआम होया ना उदो दोषियों के जो 2002 की तुम गल करते हो वह कभी होना नहीं जे 84 के दोषियों को सजा मिली होंगी मानजो दैट यू हैव फेल्ड इन जस्टिस यू हैव एक सैकेंड मैं एक 30 सैकेंड च अपनी गल कर रहा यू हैव फेल्ड इन जस्टिस तुम बहुत एक थोड़े से धब्बा है सारी उम्र रहूगा। हुण गल है मनजीत सिंह राय के उत्ते अज इन्हां दी केंद्र सरकार है पीएम मोदी साहब बैठे राजनाथ सिंह बैठे क्यों नहीं एक लैजिस्लेशन बनाते 6 महीने की एस आई टी कही अज तक रिपोर्ट नहीं आई बनान कानून कि असं अगले 6 महीने के 365 दिन चक्कर एक साल दे विच दोषियों नू करांगे दर्जा लेके आना लेजिस्लेशन क्यों बयान जस्टिस दा सियासतदान ने डिले कीता हैगा। एक छोटा जिहा ब्रेक लैणे आ ब्रेक तो बाद आखरी हिस्से विच आवांगे सवाल यही पूछा जाएगा कि जे न्याय दवाना हैगा तो सिर्फ बयाना तक सीमित क्यों है जमीन ते दिखदा क्यों नहीं पिया सज्जन टाइटलर ते कमलनाथ दी जे गल हुंदी है उन्होंने पार्टी चो कढ़िया क्यों नहीं किया किसका इंतजार किया जा रहा है ब्रेक तो बाद आके सवाल पूछांगे जरूर। ब्रेक तो बाद एक बार फिर थोड़ा स्वागत करते हैं टू द पॉइंट में गल 84 की हो रही है दर्द 84 का कितना निजी तो कितना सियासी हैगा राहुल गांधी के बयान तो बाद ये सारी बहस करनी पै रही है सवाल वड्डा ही है राहुल गांधी का 84 का दर्द बयान करना नसलकुशी पीड़ितों लिए इस दर्द के की मायने है मनप्रीत संधु मेरे सवाल का बहुत सीधा सीधा जवाब दियो गोलमोल ना करने की कोशिश करियो आम आदमी पार्टी हरजोत सिंह बैंस इतने बैठे है फुलका साहब सवाल कर रहे हैं सज्जन टाइटलर इन्हों पार्टी चो बहर किया जाए इन्होंने कमलनाथ का नाम भी जोड़िया हैगा वो थोड़ा जा जड़े पीड़ित है थोड़ा जा नेड़े हो जाएंगे भी हाँ कुछ किया है कांग्रेस ने क्यों नहीं करते पे। देखो असी किसी भी मैं देखो सब तो पहला मैं कहना भी जो भी वायलेंस हुई है वो बहुत गलत हुई है हर हर पक्षों गलत हैगी है ठीक है। दूसरी गल एक्यूज ने दे आर नॉट गिल्टी जिदन गिल्टी हो जाएंगे उन्होंने पार्टी चो भी शायद कट देंगे पार्टी एक्शन लोगे एक मिनट भी शायद भाई साहब हां मैं अजय भी शायद मैं दस दें हां मैं तो जवाब दूंगा हां अजय भी शायद हां एक मिनट सुनो जे हो गए ता इहदा मतलब शक तो हैगा ही है ना नहीं नहीं जब तक गिल्टी नहीं होंदे आपां कह सकदे गिल्टी फिर राहुल गांधी अपने वर्ड्स वापस ले लेना मैं कह रहा मेरे वो कहंदे एनी एक्शन अगर मैं कुछ कर सकदा तो लेंगे वाइस प्रेसिडेंट ऑफ कांग्रेस तो लेंगे एक्शन वाइस प्रेसिडेंट ऑफ कांग्रेस जब लोड आ गया तो एक्शन लेंगे नहीं जब वापस आ जाएंगे एक्शन लेंगे तुसी पहले वापस आ जाएंगे एक्शन लेंगे तुसी पहले ही अक्यूज नु गिल्टी ना कहो मेरा कहने का भाव यह है भी आप किसी नू जिहड़ा एक्यूज्ड होवे उन्हूं गिल्टी नहीं प्रोनाउंस कर सकते उहदे एक्शन जब तक गिल्टी नहीं हुंदा तब तक असीं उन्हूं कन्विक्ट नहीं कह सकते सुनो सिख मरे है उन्हूं किसी ने नहीं मारे किसी ने नहीं मारिया राठौर साहब मेरी गल मर गए अपने आप जाके राठौर साहब कृपाना रख के अगे उन्होंने हरामी कर राठौर साहब एक मिनट मेरी गल सुनो मैनूं गल पूरी कर लैंदे बीजेपी एक मिनट भाई साहब मैनूं गल पूरी कर लैंदे जो होया गलत होया बिल्कुल गलत बीजेपी अकाली दल दोनों सरकारां पूरा रौला पाउंदियां ने कि जी एक मिनट भाई साहब मैनूं बोलण दे कि जस्टिस नहीं सानूं मिलिया
ਫਸਟ ਆਫ ਆਲ ਇਟ ਇਜ਼ ਅ ਜੁਡੀਸ਼ੀਅਲ ਪ੍ਰੋਸੈਸ, ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰ ਸਕਦਾ। ਦੂਸਰੀ ਗੱਲ ਮੈਨੂੰ ਗੱਲ ਇਟ ਇਜ਼ ਨਾਟ ਇੰਟਰਨਲ, ਮੇਰੀ ਗੱਲ ਗੱਲ ਤਾਂ ਪੂਰੀ ਹੋਣ ਦਿਓ, ਗੱਲ ਤਾਂ ਪੂਰੀ ਹੋਣ ਦਿਓ ਤੁਸੀਂ ਮੇਰੀ, ਪਰ ਤੇ ਗੱਲ ਨਾ ਹੋਣੀ, ਗੱਲ ਗੱਲ ਨਾ ਪੂਰੀ ਕਰ ਰਹੇ ਨਾ ਮਨਪ੍ਰੀਤ ਜੀ, ਪੂਰੀ ਗੱਲ ਨਹੀਂ ਪੂਰੀ ਕਰ ਰਹੇ, ਗੱਲ ਪੂਰੀ ਕਰ ਰਹੇ ਹੋ, ਐਫ ਆਈ ਆਰ ਹੀ ਨਹੀਂ ਹੋ, ਗੱਲ ਪੂਰੀ ਕਰੋ ਨਾ, ਗੱਲ ਪੂਰੀ ਕਰੋ, ਇੱਕ ਮਿੰਟ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ, ਰੋਣਾ ਕਿਉਂ ਲਾ ਰਹੇ ਹੋ, ਅਮ੍ਰਿਤਾ ਸਿੰਘ ਮੈਨੇ ਤੁਸੀਂ ਬੋਲੋ ਜੀ, ਮਨਪ੍ਰੀਤ ਸੰਧੂ ਮੈਨੇ ਇੱਕ ਸਵਾਲ, ਮੇਰਾ ਪੁਆਇੰਟ ਬੋਲਣ ਦਿਓ, ਮੈਨੂੰ ਪੁਆਇੰਟ ਬੋਲਣ ਦਿਓ, ਬੋਲੋ ਪੁਆਇੰਟ, ਮਨਪ੍ਰੀਤ ਸੰਧੂ ਦੋ, ਇੱਕ ਮਿੰਟ, ਦੋ ਬੰਦੇ ਜੇ ਪਾਰਟੀ ਜੋ ਤੁਸੀਂ ਕੇ ਸੌਟ ਆਊਟ, ਇੱਕ ਮਿੰਟ ਮਨਪ੍ਰੀਤ ਸੰਧੂ ਮੇਰਾ ਸਵਾਲ ਤਾਂ ਲੈ ਲਓ ਨਾ, ਉਹਦਾ ਕੰਪਲੀਟ ਕਰ ਲਓ, ਲੈ ਲੈ ਸਵਾਲ, ਹਾਂ ਬੋਲੋ, ਲੈਟ ਮੀ ਕੰਪਲੀਟ, ਬੋਲੋ, ਇਹ ਕਹਿੰਦੇ ਨੇ ਸਾਨੂੰ ਜਸਟਿਸ ਮਿਲਣ ਨਹੀਂ ਦਿੱਤਾ ਗਿਆ, ਦਿੱਤਾ ਨਹੀਂ ਗਿਆ, ਜਾਣ ਬੁੱਝ ਕੇ ਰੋਕਿਆ ਗਿਆ, ਸਰਕਮਵੈਂਟ ਕੀਤਾ ਗਿਆ, ਕੁਝ ਵੀ ਕੀਤਾ ਗਿਆ, ਮੰਨ ਲਓ ਇਹਨਾਂ ਨੇ ਇਹ ਕਹਿ ਰਹੇ ਨੇ, ਐਫ ਆਈ ਆਰ ਹੀ ਨਹੀਂ ਹੋਈ, ਪੁਲਿਸ ਕਮਿਸ਼ਨਰ ਇਨਵੋਲਵ ਹੋ ਗਿਆ, ਇੱਕ ਮਿੰਟ ਇਲਜ਼ਾਮ ਤੁਸੀਂ ਲਾਤਾ ਨਾ, ਉਹ ਗੱਲ ਨੂੰ ਪੂਰੀ ਕਰ ਲੈਣ ਦਿਓ ਮੈਨੂੰ, ਪਲੀਜ਼ ਵਿੱਚ ਨਾ ਬੋਲਿਓ, 84 ਤੋਂ ਬਾਅਦ 96 ਦੇ ਵਿੱਚ ਸੈਂਟਰ ਗਵਰਨਮੈਂਟ ਆ ਗਈ, ਇਹਨਾਂ ਨੇ ਮੈਨੂੰ ਦੱਸਣ ਵੀ 96 ਤੋਂ ਬਾਅਦ 2004 ਤੱਕ ਇੱਕ ਵੀ ਅਫਸਰ ਜਿਹਨੇ, ਇੱਕ ਮਿੰਟ ਭਾਈ ਸਾਹਿਬ, ਗੱਲ ਪੂਰੀ ਕਰ ਲੈਣ ਦਿਓ, ਫਿਰ ਬੋਲਿਓ, ਇਹ ਦੱਸ ਦੇਣ ਸੈਂਟਰ ਗਵਰਨਮੈਂਟ ਦੇ ਵਿੱਚ ਬੀਜੇਪੀ ਦੀ ਗਵਰਨਮੈਂਟ, ਅਕਾਲੀ ਦਲ ਉਹਦੇ ਭਾਈਵਾਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਮੰਤਰੀ ਨੇ, ਇੱਕ ਵੀ ਅਫਸਰ ਤੇ ਇਹਨਾਂ ਨੇ ਐਕਸ਼ਨ ਲਿਆ ਜਿਹਨੇ ਜਸਟਿਸ ਰੋਕਿਆ ਗਿਆ ਹੋਵੇ, ਮਨਜੀਤ ਸਿੰਘ ਰਾਏ ਇੱਕ ਮਿੰਟ ਰੁਕ ਜਾਓ, ਮਨਪ੍ਰੀਤ ਸੰਧੂ ਤੁਸੀਂ ਜਿਹੜਾ ਸਵਾਲ ਕੀਤਾ ਹੈਗਾ ਉਸਦਾ ਜਵਾਬ ਇਹ ਬਣਦਾ ਹੈਗਾ ਕਿ ਕਾਂਗਰਸ ਇਹ ਐਡਮਿਟ ਕਰ ਰਹੀ ਹੈ ਕਿ ਅਸੀਂ ਆਪਣੇ ਰਾਜ ਵਿੱਚ ਕੁਛ ਨਹੀਂ ਕੀਤਾ, ਫਿਰ ਕੀ ਕਰ ਰਹੇ ਹੋ ਤੁਸੀਂ, ਫਿਰ ਕੀ ਕਰ ਰਹੇ ਹੋ, ਮੈਂ ਇਹਨਾਂ ਦੇ ਇਲਜ਼ਾਮ ਦਾ ਜਵਾਬ ਦੇ ਰਿਹਾ ਕਿ ਜੇ ਕੋਈ ਅਫਸਰ ਗਲਤ ਸੀਗਾ, ਜੇ ਕਿਸੇ ਨੇ ਐਕਸ਼ਨ ਨਹੀਂ ਲਿਆ, ਫਿਰ ਤੁਹਾਨੂੰ ਨਹੀਂ ਗਲਤ ਲੱਗਿਆ, ਇਹਨਾਂ ਨੂੰ ਨਹੀਂ ਲੱਗਿਆ ਗਲਤ, ਫਿਰ ਕਰ ਲੈਣ ਦਿਓ ਮੈਨੂੰ, ਜੇ ਕੋਈ ਅਫਸਰ ਗਲਤ ਸੀਗਾ, ਜੇ ਕਿਸੇ ਨੇ ਜਸਟਿਸ ਰੋਕਿਆ ਇਹਨਾਂ ਨੂੰ, ਤਾਂ ਇਹ ਕਿਉਂ ਨਹੀਂ ਇਹਨਾਂ ਨੇ ਐਕਸ਼ਨ ਲਿਆ ਕਿਸੇ ਦੇ ਖਿਲਾਫ, ਮਨਜੀਤ ਸਿੰਘ ਰਾਏ ਕੋ ਜਵਾਬ ਹੈਗਾ, ਜਵਾਬ ਦੇਣੇ, ਮੈਂ ਇੱਕ ਜਿਹੜੀ ਆਪਣੇ ਗੁਰਤੇਜ ਸਿੰਘ ਹਰਾਂ ਨੇ ਕਹੀ ਇਹ ਗੱਲ ਕਿ ਐਫ ਆਈ ਆਰ ਹੋਈਆਂ ਨਹੀਂ, ਤੁਸੀਂ ਉਹਨਾਂ ਦਾ ਐਕਸ਼ਨ ਲੈ ਲਓ ਵੀ, ਮੈਂ ਕਹਿੰਦਾ 12 ਸਾਲ ਦਾ ਇੱਕ ਸਮੇਂ ਹੁੰਦਾ ਹੈ, 96 ਤੋਂ ਬਾਅਦ ਤਾਂ ਕਿਸੇ ਨੇ ਨਹੀਂ ਰੋਕਿਆ, ਤੁਸੀਂ ਕੋਈ ਵਿਅਕਤੀ 96 ਤੋਂ ਬਾਅਦ ਤੁਹਾਨੂੰ ਕਿਸੇ ਨੇ ਨਹੀਂ ਰੋਕਿਆ, ਕੋਈ ਵਿਅਕਤੀ ਜੇ ਕੋਈ ਗਲਤ ਸੀਗਾ ਤੁਸੀਂ ਐਕਸ਼ਨ ਲੈਂਦੇ, ਭਾਈ ਯਾਰ ਰੌਲਾ ਪਾਉਣਾ ਗੱਲ ਥੋੜੀ ਬਣਨੀ, ਰੌਲਾ ਨਹੀਂ, ਰੌਲਾ 96 ਤੋਂ ਬਾਅਦ ਤੁਸੀਂ ਐਕਸ਼ਨ ਲੈਂਦੇ, ਪਹਿਲਾਂ ਲੋਕ ਮਾਰੇ, ਕਿਸੇ ਇੱਕ ਨੇ ਵੀ ਨਹੀਂ ਹੁਣ ਰਾਹੁਲ ਗਾਂਧੀ ਸਾਧੂ ਬਣ ਕੇ ਉਸ ਤੋਂ ਬਾਅਦ 1984 ਤੋਂ ਬਾਅਦ ਅੱਜ ਤੱਕ ਸਿੱਖਾਂ ਦੇ ਬਰਖਿਲਾਫ ਸਾਰੀ ਨਿਆਂ ਪ੍ਰਣਾਲੀ ਹੈ ਔਰ ਸਿਸਟਮ ਇਹਨਾਂ ਦੇ ਬਰਖਿਲਾਫ ਜਾ ਰਿਹਾ, ਇਸ ਦੇ ਮੈਂ ਹਿਊਮਨ ਰਾਈਟਸ ਦਾ ਕੰਮ ਕਰਦਾ, ਮੈਨੂੰ ਪਤਾ ਕਿ ਰੋਜ਼ ਹੀ ਰੋਜ਼ ਕੇਸ ਇਸ ਤਰ੍ਹਾਂ ਦੇ ਆਉਂਦੇ ਨੇ, ਇੱਕ ਮਿੰਟ ਮਨਪ੍ਰੀਤ ਸੰਧੂ, ਮੈਂ ਦੇਖੋ ਜੀ ਜਿਹੜੀ ਗੱਲ ਪਹਿਲਾਂ ਆਖੀ ਹੈ, ਅੱਜ ਆਪਣੀ ਚਰਚਾ ਦਾ ਵਿਸ਼ਾ ਅੱਗੇ ਵੀ ਆਪਾਂ ਬਹੁਤ ਵਾਰੀ 84 ਡਿਸਕਸ ਕਰ ਸਕਿਆ, ਹਰ ਵਾਰੀ ਆਪਾਂ ਦਰਦ ਆਪਣੇ ਖੋਲਦੇ ਆ, ਅੱਜ ਦੇ ਜਿਹੜਾ ਚਰਚਾ ਦਾ ਵਿਸ਼ਾ ਸੀ ਉਹ ਰਾਹੁਲ ਗਾਂਧੀ ਜੀ ਸਟੇਟਮੈਂਟ ਤੇ ਸੀਗਾ, ਇਸ ਕਰਕੇ ਮੈਨੂੰ ਲੱਗਿਆ, ਮੈਨੂੰ ਉਹਨਾਂ ਦੀ ਸਟੇਟਮੈਂਟ ਚੰਗੀ ਲੱਗੀ, ਮੈਨੂੰ ਲੱਗ ਸ਼ਾਇਦ ਹੈ ਕਿਤੇ ਨਿੱਜੀ ਦਰਦ ਹੈ, ਮੈਂ ਉਹਨਾਂ ਤੋਂ ਇਹ ਆਸ ਕਰਦਾ, ਸਿੱਖ ਕਮਿਊਨਿਟੀ ਉਹਨਾਂ ਤੋਂ ਆਸ ਕਰਦੀ ਹੈ ਕਿ ਫੋਰਨ ਉਹ ਜਿਹੜੇ ਆਪਣੇ ਕਾਂਗਰਸ ਪਾਰਟੀ ਦੋਸ਼ੀ ਬੈਠੇ ਆ ਅਕਿਊਜ਼ ਦੇ ਸਸਪੈਂਡ ਕਰ ਦਿਓ, ਕਹਿ ਦੇਣ ਕਿ ਜਦ ਤੱਕ ਇਹ ਕਲੀਨ ਚਿੱਟ, ਜਦ ਤੱਕ ਇਹ ਕਚਹਿਰੀ 'ਚ, ਜਦ ਤੱਕ ਇਹ ਸਿੱਖਾਂ ਦੀ ਕਚਹਿਰੀ 'ਚੋਂ ਸਾਫ਼ ਨਹੀਂ ਹੁੰਦੇ, ਇਹ ਕਾਂਗਰਸ ਦਾ ਹਿੱਸਾ ਨਹੀਂ ਹੈਗੇ, ਕਹਿਣ ਸਿਰਫ ਆਪਾਂ ਕਿਉਂ, ਆਪਾਂ ਇੱਕ ਦੂਜੇ ਇਲਜ਼ਾਮ ਦਾ ਜਵਾਬ ਇਲਜ਼ਾਮ ਨਾਲ ਨਹੀਂ ਹੁੰਦਾ, ਕਾਂਗਰਸ ਦੇ ਕੋਲ ਹਜੇ ਵੀ, ਅਗਰ ਤੁਸੀਂ 2019 ਦੇ ਵਿੱਚ ਐਜ਼ ਆ, ਮੈਂ ਤੁਹਾਨੂੰ ਇੱਕ ਇੰਡੀਵਿਜੁਅਲ ਵੀ ਦੱਸ ਰਿਹਾ, ਆਪਣੇ ਦਾਗ ਧੋਣੇ ਆ ਤਾਂ ਕਰਨਾ ਪੈਣਾ, ਸਿਰਫ ਇਹ ਕਹਿ ਕੇ ਜੀ ਬੀਜੇਪੀ ਨੇ ਨਹੀਂ ਕੀਤਾ ਉਹ ਤਾਂ ਆਪਾਂ ਕਹਿ ਹੀ ਚੁੱਕੇ ਹਾਂ ਗੱਲ, ਇਸੇ ਕਰਕੇ ਤਾਂ 33 ਸਾਲ 'ਚ ਇਨਸਾਫ਼ ਨਹੀਂ ਹੋ ਰਿਹਾ, ਮੈਂ ਤੁਹਾਡੇ ਤੇ ਤੁਸੀਂ ਮੇਰੇ ਤੇ, ਕਿੱਥੇ ਜਾਣਗੇ ਉਹ ਜਿਹੜੇ ਜਿਨ੍ਹਾਂ ਦਾ ਕੁਛ ਖੋਇਆ, ਕਿੱਥੇ ਜਾਣਗੇ ਕੀ ਅਸੀਂ, ਹਰਜੋਤ ਸਿੰਘ ਬੈਂਸ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਫਿਰ ਤਾਂ ਉਹ ਐਡਮਿਟ ਹੋ ਜਾਊਗਾ ਨਾ ਜੇ ਪਾਰਟੀ ਚੋਂ ਬਾਹਰ ਕਰਨਗੇ, ਉਹਨਾਂ ਦੀ ਸਸਪੈਂਡ ਕਰ ਦੇਣ ਸਰ, ਉਹਨਾਂ ਦੀ ਪਾਰਟੀ ਲਾਈਨ ਖਰਾਬ ਹੋ ਜਾਊਗੀ, ਸਸਪੈਂਡ ਕਰ ਦੇਣ, ਘੱਟ ਗਿਣਤੀਆਂ ਵਾਲੀ ਸਿਆਸਤ ਖਰਾਬ ਹੋ ਜਾਊਗੀ, ਕਿਵੇਂ ਕਰ ਲੈਣਾ, ਉਨੀ ਦੇਰ ਲਈ ਸਸਪੈਂਡ ਕਰ ਦੇਣ, ਫਿਰ ਇਹ ਬਿਆਨ ਨਾ ਦੇਣ, ਫਿਰ ਬਿਆਨ ਨਾ ਦੇਣ, ਇਸ ਦਾ ਮਤਲਬ ਸਾਰਾ ਕੁਝ ਸਿਆਸੀ, ਉਨੀ ਮੈਂ ਇੱਕ ਸੈਕਿੰਡ ਦੁਬਾਰਾ ਸਰ, ਇੱਕ ਸੈਕਿੰਡ ਇੱਕ ਵਾਰੀ ਦੁਬਾਰਾ ਸਰ, ਇੱਕ ਸੈਕਿੰਡ, ਉਹਨਾਂ ਦੇ ਜਿਹੜੀ ਦੁਬਾਰਾ ਸਟੇਟਮੈਂਟ ਹੈ ਜੇ ਸੁਣ ਲਓ, ਐਨੀ ਐਕਸ਼ਨ ਕੁਡ ਬੀ ਟੇਕਨ ਬਾਈ ਮੀ, ਆਈ ਵੁੱਡ ਬੀ ਦਾ ਫਸਟ ਪਰਸਨ ਟੂ ਡੂ ਸੋ, ਇਹ ਕੀ ਮਤਲਬ ਹੈ ਸਟੇਟਮੈਂਟ ਦਾ, ਕੀ ਕ੍ਰੈਡੀਬਿਲਟੀ ਸੈੱਟ ਕਰਦੇ ਹੋ, ਪੋਲੀਟੀਕਲ ਇਹ ਪੋਲੀਟੀਕਲ ਬਿਆਨ ਹੈ ਸਰ, ਕੋਈ ਨਿੱਜੀ ਬਿਆਨ ਨਹੀਂਗਾ, ਕੋਈ ਨਿੱਜੀ ਦਰਦ ਨਹੀਂ ਹੈਗਾ ਰਾਹੁਲ, ਮੈਨੂੰ ਸਾਨੂੰ ਐਕਸ਼ਨ ਚਾਹੀਦਾ, ਕੋਈ ਸਿਆਸੀ ਸਮਝ ਦਿਖਾਈ ਰਾਹੁਲ ਗਾਂਧੀ ਨੇ, ਰਾਹੁਲ ਗਾਂਧੀ ਨੂੰ ਮੈਂ ਸਮਝਦਾ ਕਿ ਉਹ ਇਮਾਨਦਾਰ ਆਦਮੀ ਹੈ ਔਰ ਉਸ ਦਾ
84 ਦੇ ਵਿੱਚ ਔਰ ਸਿੱਖਾਂ ਨੂੰ ਸਿੱਖਾਂ ਦੇ ਕਤਲੇਆਮ ਦੇ ਵਿੱਚ ਕੋਈ ਰੋਲ ਨਹੀਂ। ਉਸ ਦੇ ਉੱਤੇ ਉਹ ਸਿਰਫ ਆਪਣੀ ਪਰਿਵਾਰਕ ਤੌਰ ਦੇ ਉੱਤੇ ਇਸ ਦੇ ਬਾਰੇ ਆਪਣੀ ਰਿਗਰੈਟ ਕਰ ਰਿਹਾ ਔਰ ਉਹਨੂੰ ਕਰਨਾ ਚਾਹੀਦਾ। ਇੱਕ ਦੋ ਵਾਰੀ ਦਰਬਾਰ ਸਾਹਿਬ ਵੀ ਜਾ ਚੁੱਕਿਆ, ਇਹਦੀ ਮਾਂ ਵੀ ਜਾ ਚੁੱਕੀ ਹੈ, ਸਾਰੇ ਇਹ ਆਪਣਾ ਅਫਸੋਸ ਜ਼ਾਹਰ ਕਰ ਚੁੱਕੇ ਆ, ਇਹ ਚੰਗੀ ਗੱਲ ਹੈ। ਦੇਖੋ ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਕੀ ਹੋਏਗਾ, ਉਹ ਜਿਹੜੇ ਲੋਕ ਜਿਨ੍ਹਾਂ ਦੇ ਨਾਲ ਅਨਿਆਂ ਅਜੇ ਵੀ ਜਾਰੀ ਆ, ਬੰਦ ਹੋਏਗਾ, ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਹਨ ਜਿਹੜੇ ਆਪਣੀਆਂ ਸਾਰੇ ਦੇ ਸਾਰੇ ਕਾਰਜ ਜੋ ਜੇਲ੍ਹ ਦਾ ਕਾਲ ਸੀ ਉਹ ਪੂਰਾ ਕਰ ਚੁੱਕੇ ਨੇ, ਲੇਕਿਨ ਉਹਨਾਂ ਨੂੰ ਫਿਰ ਵੀ ਉੱਥੇ ਤਾੜ ਕੇ ਰੱਖਿਆ ਹੋਇਆ, ਹੱਥਕੜੀਆਂ ਬੇੜੀਆਂ ਲਾ ਕੇ ਹਵਾਰੇ ਵਰਗਿਆਂ ਨੂੰ ਪੇਸ਼ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਸਿੱਖ ਕੌਮ ਹੀਰੋ ਸਮਝਦੀ ਹੈ ਔਰ ਜਿਹੜੇ ਕਿ ਇੱਕ ਜਿਹੜੀ ਕਿ ਕਾਨੂੰਨ ਦੇ ਬਰਖਿਲਾਫ਼ ਇਹ ਪ੍ਰਕਿਰਿਆ ਹੈ ਕਿ ਹੱਥਕੜੀਆਂ ਨਹੀਂ ਲੱਗਣੀਆਂ, ਕਿਸੇ ਨੂੰ ਬੇੜੀਆਂ ਲਾ ਕੇ ਨਹੀਂ ਪੇਸ਼ ਕੀਤਾ ਜਾਏਗਾ, ਇਸ ਤਰ੍ਹਾਂ ਨਾਲ ਪੇਸ਼ ਕੀਤਾ ਜਾ ਰਿਹਾ ਔਰ ਸਿੱਖਾਂ ਦੇ ਬਰਖਿਲਾਫ਼ ਸੈਂਟੀਮੈਂਟ ਅਜੇ ਵੀ ਉਸੇ ਤਰ੍ਹਾਂ ਹੀ ਇੱਕ ਕਿੰਨਾ ਅਦਾਰਿਆਂ ਦੇ ਵਿੱਚ ਚੱਲ ਰਿਹਾ। ਇਸ ਸਾਰੇ ਦਾ ਸਮਾਧਾਨ ਕੀ ਹੈ, ਇਸ ਨੂੰ ਕਿਸ ਤਰ੍ਹਾਂ ਰੋਕਣਾ ਹੈ, ਜਿਹੜੀ ਪਾਣੀ ਦੇ ਮਸਲੇ ਦੇ ਉੱਤੇ ਸਿੱਖਾਂ ਦੇ ਨਾਲ ਪੰਜਾਬ ਦੇ ਨਾਲ ਜ਼ਿਆਦਤੀ ਹੋਈ ਹੈ, ਇਸ ਨੂੰ ਕਿਵੇਂ ਰਿਵਰਸ ਕਰਨਾ ਹੈ, ਕੀ ਉਹਦੇ ਕੋਲ ਕੋਈ ਹੈ ਇਸ ਦਾ ਸਲੂਸ਼ਨ, ਉਹ ਕਵੇ ਕਿ ਇਹ ਕੌਨਸਟੀਟਿਊਸ਼ਨ ਦੇ ਅਨੁਸਾਰ ਇਹ ਸਾਰਾ ਪਾਣੀ ਸਿੱਖਾਂ ਦਾ ਬਣਦਾ ਹੈ, ਜਿਹੜਾ ਇਹ ਤਿੰਨ ਦਰਿਆ ਹਨਗੇ ਪੰਜਾਬ ਦੇ ਹਨਗੇ ਔਰ ਪੰਜਾਬ ਦੇ ਵਿੱਚ ਇਹਨਾਂ ਦਾ ਪਾਣੀ ਵਰਤਿਆ ਜਾ ਸਕਦਾ ਹੈ, ਹਰਿਆਣੇ ਦੇ ਵਿੱਚ ਰਾਜਸਥਾਨ ਦੇ ਵਿੱਚ ਨਹੀਂ ਵਰਤਿਆ ਜਾ ਸਕਦਾ। ਇਹ ਪਹਿਲਾਂ ਤਾਂ ਇਸ ਗੱਲ ਦੇ ਉੱਤੇ ਆਵੇ, ਬਾਰ ਬਾਰ ਸੁਪਰੀਮ ਕੋਰਟ ਕਹਿ ਰਿਹਾ ਕਿ ਜੀ ਆਪਸ ਦੇ ਵਿੱਚ ਬੈਠ ਕੇ ਕਰ ਲਓ, ਇਹ ਕੋਈ ਭਾਈਚਾਰੇ ਦਾ ਮਸਲਾ, ਇਹ ਸਾਡੀ ਕੋਈ ਜਾਤੀ ਲੜਾਈ ਹੈ, ਸਾਡੇ ਕਿਸੇ ਨੇ ਖੇਤ ਬੰਨੇ ਦੀ ਲੜਾਈ ਹੈ ਜਿਹੜੀ ਅਸੀਂ ਆਪਸ ਦੇ ਵਿੱਚ ਬੈਠ ਕੇ ਕਰ ਲਈਏ, ਇਹ ਕਾਨੂੰਨ ਦੇ ਅਨੁਸਾਰ ਕੌਨਸਟੀਟਿਊਸ਼ਨ ਦੇ ਅਨੁਸਾਰ ਕਿਉਂ ਨਹੀਂ ਕਰਵਾਉਂਦੇ, ਚਲੋ ਇੰਨਾ ਕਰਨ ਕਿ ਜੋ ਕੌਨਸਟੀਟਿਊਸ਼ਨ ਕਹਿੰਦੀ ਹੈ। ਇਹ ਸਾਰਾ ਮਸਲਾ ਸ਼ੁਰੂ ਹੋਇਆ ਸੀ ਪਾਣੀ ਦੀ ਲੜਾਈ ਦੇ ਉੱਤੇ, ਦਰਿਆਈ ਪਾਣੀ ਦੀ ਲੜਾਈ ਦੇ ਉੱਤੇ, ਦਰਿਆਈ ਪਾਣੀ ਦੇ ਵਿੱਚ ਅਸੀਂ ਸਿੱਖਾਂ ਦੇ ਨਾਲ ਕੌਨਸਟੀਟਿਊਸ਼ਨ ਦੇ ਅਨੁਸਾਰ ਪੰਜਾਬ ਦੇ ਨਾਲ ਸੁਪਰੀਮ ਕੋਰਟ ਨੂੰ ਜਜਮੈਂਟ ਦੇਣੀ ਚਾਹੀਦੀ ਹੈ ਕਿ ਕੀ ਕੌਣ ਬੋਲ ਸਕਦੇ। ਮੈਂ ਬੋਲਦਾ ਜੀ, ਦੋਹਰਾ ਕਾਨੂੰਨ ਹੈ, ਮਾਈਨੋਰਟੀ ਲਈ ਡਿਫਰੈਂਟ ਹੈ, ਮੈਜੋਰਟੀ ਲਈ ਡਿਫਰੈਂਟ ਹੈ, ਮਾਈਨੋਰਟੀ ਨੂੰ ਪੀਸਿਆ ਜਾਂਦਾ, ਕੋਈ ਸੁਣਵਾਈ ਨਹੀਂ ਹੈ, ਫਿਰ ਆਪਾਂ ਇਨਸਾਫ ਦੀ ਉਮੀਦ ਕਿਉਂ, ਕੋਈ ਉਮੀਦ ਨਹੀਂ ਹੈ। ਮੈਂ ਬਾਰ ਬਾਰ ਕਿਉਂ ਆਇਆ, ਦੇਖੋ ਫਿਰ ਵੀ ਸਾਡਾ ਇੱਕ ਕਨਸਟੀਟਿਊਸ਼ਨ ਹੈਗਾ, ਮੈਂ ਕਦੀ ਸਾਡਾ ਜਿਹੜਾ ਸਿਸਟਮ ਹੈ ਉਹ ਬਹੁਤ ਪਿਓਰ ਹੈ, ਇਨਸਾਨ ਕਰਪਟ ਹੈ, ਇਨਸਾਨ ਜੁਡੀਸ਼ੀਅਲ। ਚਲੋ ਰਾਹੁਲ ਗਾਂਧੀ ਦੇ ਬਿਆਨ ਤੇ ਹੁਣ ਕੀ ਕਹੋਗੇ ਤੁਸੀਂ? ਰਾਹੁਲ ਗਾਂਧੀ ਦੇ ਬਿਆਨ ਪੀੜਤਾਂ ਲਈ ਇਸ ਬਿਆਨ ਦੇ ਕੀ ਮਾਇਨੇ ਹੈਗੇ? ਉਹ ਆਸ ਰੱਖਦੇ ਆ ਉਹਨਾਂ ਤੋਂ ਕਿ ਉਹ ਸੱਜਣ ਕੁਮਾਰ ਤੇ ਜਗਦੀਸ਼, ਕਿਉਂਕਿ ਅੱਜ ਦੇ ਉਸ ਯਾਨੀ ਕਿ ਚਰਚਾ ਇਸੇ ਸਮਾਪਤ ਕਰੀਏ, ਸੱਜਣ ਟਾਈਟਲਰ ਦੇ ਖਿਲਾਫ ਕਾਰਵਾਈ ਹੋਵੇ, ਫਿਰ ਉਹਨਾਂ ਨੂੰ ਇਸ ਬਿਆਨ ਦਾ ਮਤਲਬ ਸਮਝ ਆ ਜਾਵੇ। ਇੱਕੋ ਕੰਮ ਕਰ ਸਕਦੇ ਆ, ਟਾਈਟਲਰ ਨਹੀਂ ਆ, ਇੱਕ ਸੱਜਣ ਕੁਮਾਰ ਨਹੀਂ ਆ, ਕਾਂਗਰਸ 'ਚ ਬਹੁਤ ਹੈਗੇ। ਬਹੁਤ ਧੰਨਵਾਦ ਤੁਹਾਡੇ ਸਾਰੇ ਮਹਿਮਾਨਾਂ ਦਾ ਇੱਥੇ ਆਉਣ ਦੇ ਲਈ, ਗੁਰਤੇਜ ਸਿੰਘ ਤੁਹਾਡਾ, ਅਮਰਿੰਦਰ ਸਿੰਘ ਤੁਹਾਡਾ, ਹਰਜੋਤ ਸਿੰਘ ਬੈਂਸ ਤੁਹਾਡਾ, ਮਨਜੀਤ ਸਿੰਘ ਰਾਏ ਤੁਹਾਡਾ, ਬਹੁਤ ਧੰਨਵਾਦ। ਤੁਸੀਂ ਸੁਣ ਲਿਆ ਜਿਸ ਤਰੀਕੇ ਨਾਲ ਸਥਿਤੀ ਹੁੰਦੀ ਹੈ ਉਸ ਤਰੀਕੇ ਨਾਲ ਇਸ ਤਰੀਕੇ ਨਾਲ ਇਹ ਸਿਆਸਤਦਾਨ ਸਾਂਭ ਲੈਂਦੇ ਹੈ, ਪਰ ਜੇ ਤੁਸੀਂ ਆਪਣੇ ਆਪ ਨੂੰ ਸਾਂਭਣਾ, ਜੇ ਤੁਸੀਂ ਆਪਦੇ ਆਪ ਨੂੰ ਘੱਟ ਗਿਣਤੀ ਕਹਿੰਦੇ ਹੋ, ਘੱਟ ਗਿਣਤੀ ਮੰਨਦੇ ਹੋ, ਤੁਸੀਂ ਆਪਦੇ ਆਪ ਨੂੰ ਆਪ ਹੀ ਸਾਂਭ ਸਕਦੇ ਹੋ। ਤੁਸੀਂ ਆਪਣੀ ਸਮਝ ਦੇ ਨਾਲ ਕਿਸੇ ਦੀ ਸਿਆਸੀ ਸਮਝ ਨਾ ਸਮਝੋ, ਆਪਦੀ ਸਮਝ ਜ਼ਿਆਦਾ ਸਮਝੋ। ਬਹੁਤ ਧੰਨਵਾਦ।